काका कनेडा चकड़ा ग्रुप वालों प्यार भरी सारे वीरां नूं सत श्री अकाल जी। प्रोग्राम शौक कबूतरबाजी का लैके हाजिर हैं जी। अज असीं पहुंचे हैं जी चंडीगढ़। बाई जी सुखा चंडीगढ़ी दे घर जी। जी सत श्री अकाल जी। काका कनेडा चकड़ा ग्रुप नूं जी प्यार भरी सत श्री अकाल जी। सुखा चंडीगढ़ी तरफों जी। तो भिंदर बाई का जी मैं बहुत दिलों तह दिलों धन्यवाद करदा जी। जिवें माणा जी नूं माण बख्शिया जी चंडीगढ़ आए जी। तो बाहर वाले वीर दलवीर सिंह जेडे जी अपने वीर हैं जी उन्होंने बहुत बहुत धन्यवाद जी। तो इन्होंने वीर सारे सत श्री अकाल जी। बाहर के बंद शुक्रिया जी। दस दिए जी दलबीर सिंह जलवेड़ा पिंड उन्होंने। तो इस टाइम बाई जी दलबीर सिंह जो है यूएसए के रेंदे है। सो मेरे काफ़ी क्लोज फ्रेंड है जी वह। तो उन्होंने मैं दस्या कि मेरी मासी के बेटे दे कबूतर रखे हुए है सुखा चंडीगढ़ी है जो ना लिया। तो वीर जी का ना बड़ा मशहूर है एक वक्रा ना है सुखा चंडीगढ़िया। तो मैं क्या जी मिलया तो मैं नहीं तो पर अज मैं चंडीगढ़ आया सी। तो वीर बिना दसे ही अज आप घर पहुँच गए जी। अचानक छापा मारिया तो इंटरव्यू कर रहे हैं जी इन्हों की। तो आओ करते हैं जी इन्हों गलबात। हाँ जी वीर जी सब तो पहला तो मतलब जोड़ा ये शौक है कबूतर का यदि गल तो आप बाद च करा। हाँ जी सब तो पहला आप जीवनी थोड़ा जन्म कितने होया? अपना ही इतने हुई चंडीगढ़ जी। चंडीगढ़ जी। हाँ जी। थोड़े मम्मी पापा की कारोबार करते सी पहले? डैडी अपने पियानो रोज में जी। हाँ जी। तो चंडीगढ़ डिपोमा के अंडर से जी। तो मम्मी अपनी हाउसवाइफ से घर जी। जी हाँ जी। उस तो बाद किन्ने भैन भरा हो जी? असीं तीन है। तीन भैन भरा? हाँ जी। दो भैन भरा मतलब भैन ते भरा है या भरा? दो भरा है जी। एक भैन दा एक भैन। हाँ जी जी। उस तो बाद तुसी जिहड़ी पढ़ाई लिखाई आपदी हाँ जी कित्थे कीती? इसे चंडीगढ़ च कीती या होर कित्थे? चंडीगढ़ च कीती है जी। चंडीगढ़ च। हाँ जी। कित्थों तक पढ़े तुसी? प्लस टू तक पढ़े जी। प्लस टू तक पढ़े। हाँ जी। ते खेती दा कारोबार सी पहला तुहाडा? हाँ जी। खेती दा तुहाडे सर्विस करदे सी? हाँ जी। तुसी की काम प्लस टू तो बाद कीता दा कारोबार? दुध दा काम कीता जी। दुध दा काम? डेयरी सी? डेयरी सी जी। जिहड़ा हुण आपां आउणे अपने मुद्दे ते हाँ जी कबूतरां दा जिहड़ा शौक सी तुहानूं इह कित्थों लग्गिया जी? 13-14 साल दा सी ते पिंड च रखे होए सी इक्कले बंदे ने जी। ते उत्थे जाण लग गया मैनूं शौक पै गई हौली हौली जी। ते काफ़ी साल हो गए ते 24 साल हो गए शौक पै नूं जी। हाँ जी। होर वी इत्थे चंडीगढ़ च खिडारी होण गए आसे पासे मोहाली चंडीगढ़ जां तुहाडे नाल नाल पिंड बड़े जुड़े होए चंडीगढ़ दे? हाँ जी। वधिया सीनियर खिडारी हैगे जी इत्थे जी। कौन कौन खिडारी है इत्थे जिहड़े? संजू पंचकुला है जी जी। आरुण कजेड़ी है जी जी। ते अवतार हल्लो माजरा जी। ते अपना बचना कजेड़ी जी। बांसा खुड्डा जी। ये सीनियर खिडारी हैं जी। ते संत मामूपर जी। ते बाकी होने वाले खिडारी जो होर इतों वड्डे हैं सोनू मतलब ये की टीना टीना मजात जी। ये हरवंस हरवंस भाई के चले जी। ਪਰਵਿੰਦਰ ਦੂਸ਼ਰੀ ਹੈ ਜੀ। ਪਰਵਿੰਦਰ ਦੂਸ਼ਰੀ ਉਹ ਵੀ ਆਪਣੇ ਇਲਾਕੇ 'ਚ ਆਉਂਦਾ ਜੀ ਜੀ ਜੀ। ਹਾਂਜੀ। ਜਦੋਂ ਤੁਸੀਂ ਪਹਿਲੀ ਵਾਰੀ ਕਬੂਤਰ ਰੱਖੇ ਸੀ ਹਾਂਜੀ ਕਿਹੜੇ ਖਿਡਾਰੀ ਕੋਈ ਇੱਥੇ ਖਿਡਾਰੀ ਕੋਲ ਜਾਂਦੇ ਸੀ ਜਾਂ ਵੈਸੇ ਹੀ ਕਿਸੇ ਆਮ ਬੰਦੇ ਦੇ ਕਬੂਤਰ ਰੱਖੇ ਹੁੰਦੇ ਸੀ ਉਦੋਂ? ਪਹਿਲਾਂ ਜੀ 5-6 ਸਾਲ ਦਾ ਅਸੀਂ ਸ਼ੌਂਕ ਨੂੰ ਰੱਖੇ ਕਬੂਤਰ ਇੱਦਾਂ ਹੀ 5-10 ਸਾਲ ਇੱਦਾਂ ਹੀ ਸ਼ੌਂਕ ਨੂੰ ਜੀ। ਘਰੇ ਡਾਈ ਜਾਣੇ ਜੀ ਫਿਰ ਸਕੂਲ ਜਾਣਾ ਪੈਂਦਾ ਸੀ ਜੀ। ਅਤੇ ਸ਼ੌਂਕ ਰੱਖੇ ਸਾਨੂੰ ਬਾਜੀ ਦਾ ਵੀ ਨਹੀਂ ਇੱਥੇ ਪਤਾ ਸੀ ਬਾਜ਼ੀਆਂ ਲੱਗਦੀਆਂ? ਹਾਂ ਕੋਈ ਪਤਾ ਨਹੀਂ ਸੀ ਜੀ। ਅਤੇ ਹੌਲੇ ਹੌਲੇ ਜੀ 94-95 ਦੀ ਗੱਲ ਹੈ 96 ਦੀ ਜੀ ਤਾਂ ਉਦੋਂ ਪਤਾ ਲੱਗਿਆ ਬਾਜ਼ੀਆਂ ਦਾ। ਫਿਰ ਅਸੀਂ ਸਾਡੇ ਕਬੂਤਰ ਨਹੀਂ ਹੁੰਦੇ ਸੀ ਬਾਜ਼ੀਆਂ ਵਾਲੇ ਜੀ ਜੀ। ਅਤੇ ਫਿਰ ਜੀ ਆਪਾਂ 2000 ਤੋਂ 99 ਤੋਂ 99 ਤੋਂ ਬਾਜ਼ੀ ਛੱਡਣਾ ਸ਼ੁਰੂ ਕਰੀ 1999। ਹਾਂਜੀ। ਜਦੋਂ ਤੁਸੀਂ ਬਾਜ਼ੀ ਛੱਡੀ ਉਦੋਂ ਤੁਹਾਡੇ ਕੋਲ ਜਿਹੜੇ ਕਬੂਤਰ ਸੀ ਉਹ ਫਿਰ ਕਿਹਦੇ ਤੋਂ ਲੈ ਕੇ ਆਏ ਸੀ ਤੁਸੀਂ ਉਹ ਕਬੂਤਰ? ਸਾਡੇ ਰਿਸ਼ਤੇਦਾਰ ਲੱਗਦੇ ਆਨੰਦਪੁਰ ਕਲੌੜ ਜੀ ਜਿੱਥੋਂ ਮਤਲਬ ਪੱਪੂ ਕਬੂਤਰ ਲਏ ਸੀ। ਆਲ ਪੰਜਾਬ ਦੇ ਟੋਟਲੀ ਕਬੂਤਰ ਆਨੰਦਪੁਰ ਕਲੌੜ ਆ ਗਏ ਸੀ ਜੀ। ਤਾਂ ਉੱਥੋਂ ਮੈਂ 3 ਪੱਠੇ ਲਏ ਸੀ। 3 ਪੱਠੇ ਲਏ? ਹਾਂਜੀ। ਅਤੇ ਕਰਨੈਲ ਬਾਈ ਜੀ ਸੀ ਅਤੇ ਆਪਾਂ ਦਾ ਮਾਸੜ ਬੋਲਦੇ ਮਾਸੜ ਲੱਗਦਾ ਆਪਣਾ ਰਿਸ਼ਤੇਦਾਰੀ 'ਚ ਜੀ। ਅਤੇ ਉੱਥੋਂ 3 ਪੱਠੇ ਲਏ ਸੀ। ਉਹ ਫਿਰ ਪਹਿਲਾਂ ਤੁਹਾਡੇ ਥੱਲੇ ਰੱਖੇ ਹੋਣਗੇ ਉਹਨਾਂ ਨੂੰ ਫਿਰ ਛਤਰੀ ਵਗੈਰਾ 'ਤੇ ਆ ਕੇ ਗਜਾਏ? ਨਹੀਂ ਫਿਰ ਪਤਾ ਲੱਗ ਗਿਆ ਸੀ ਉੱਪਰ ਜੀ ਛਤਰੀ 'ਤੇ ਗਜਾਏ ਮਤਲਬ ਬੱਚੇ ਹੀ ਲਾਏ ਸੀ ਮੈਂ ਬੱਚੇ ਕਰ ਲਿਆ ਜੀ। ਹਾਂਜੀ।
अपने जिहड़े पहली बाजी तुसीं छड्डी है किहड़े पिंड छड्डी फिर पहली बाजी पहली बाजी असीं मुंदरों संगतियां पैंदा जी जी उह 300 रुपए एंट्री सी ते अपना जित्या सी कबूतर जी हाँ जी हाँ दो तीन रहे सी पहली बाजी अपना कबूतर जित गया हाँ जित गया सी ਉਦੋਂ ਇੱਥੋਂ ਦੇ ਜਿਹੜੇ ਤੁਸੀਂ ਆ ਹੁਣ ਨਾਂ ਲੈ ਕੇ ਹਟੇ ਹੋ ਸੀਨੀਅਰ ਖਿਡਾਰੀ ਹਾਂ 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 ਉਹ ਵਿੱਚ ਸੀਗਾ ਕੋਈ ਹੈ ਹੈ ਉਹ ਵੀ ਵਿੱਚ ਸੀ ਹਾਂ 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 ਸੋ ਬਹੁਤ ਵਧੀਆ ਜੀ ਤੁਸੀਂ ਜਿਹੜੇ ਇੱਥੋਂ ਦੇ ਸੀਨੀਅਰ ਪਲੇਅਰ ਸੀ ਉਹਨਾਂ ਦੇ ਵਿੱਚ ਜਾ ਕੇ ਬਾਜੀ ਛੱਡੀ ਤੇ ਬਾਜੀ ਵੀ ਜਿੱਤੀ ਕੱਲਿਆਂ ਨੇ ਜਿੱਤ ਲਈ ਸੀ ਜਾਂ ਵੰਡੀ ਸੀ ਨਹੀਂ ਵੰਡੀ ਸੀ ਤਿੰਨ ਮਤਲਬ ਉੱਡਿਆ ਬਹੁਤ ਸੀ ਆਪਣਾ ਮਤਲਬ 6:30 ਵਜੇ ਤੱਕ ਉੱਡਿਆ ਸੀ ਮਤਲਬ 5:30 ਵਜੇ ਘੰਟਾ ਵਿੱਚ ਪਾਈ ਵਧੀਆ ਉੱਡਿਆ ਬਹੁਤ ਬਹੁਤ ਬਾਜੀ ਜਿੱਤਣ ਦੀਆਂ ਤੁਹਾਨੂੰ ਮੁਬਾਰਕਾਂ ਤੇ ਉਸ ਤੋਂ ਬਾਅਦ ਫਿਰ ਜਿਹੜਾ ਸਿਲਸਿਲਾ ਤੁਹਾਡੇ ਕੋਲੇ ਜਿਵੇਂ ਤੁਸੀਂ ਕਿਲਾ ਰਾਏਪੁਰ ਕਲੱਬ ਨਾਲ ਜੁੜੇ ਹਾਂਜੀ ਇੱਕ ਤੋਂ ਜੁੜੇ ਕਿਲਾ ਰਾਏਪੁਰ ਕਲੱਬ ਨਾਲ ਮੈਨੂੰ 5 ਸਾਲ ਹੋ ਗਏ ਹਾਂਜੀ ਤੁਸੀਂ ਕੋਈ ਉਹਨਾਂ ਨਾਲ ਸੰਪਰਕ ਬਣਾਇਆ ਜਾਂ ਉਹਨਾਂ ਨੇ ਤੁਹਾਡੇ ਨਾਲ ਕੋਈ ਸੰਪਰਕ ਬਣਾਇਆ ਕਿਵੇਂ ਤੁਹਾਡੀ ਉਹਨਾਂ ਨਾਲ ਰਿਲੇਸ਼ਨਸ਼ਿਪ ਕਿਵੇਂ ਅੱਗੇ ਵਧੀ ਗੋਖੀ ਨਾਲ ਪਹਿਲਾਂ ਸਭ ਤੋਂ ਪਹਿਲਾਂ ਆਪਣੀ ਦੋਸਤੀ ਪਈ ਜੀ ਅਤੇ ਗੋਖੀ ਬਾਈ ਨੂੰ ਫਿਰ ਆਪਾਂ ਗੱਲਾਂ ਬਾਤਾਂ ਹੁੰਦੀਆਂ ਸੀ ਜੀ ਅਤੇ ਟੂਰਨਾਮੈਂਟ ਸੀ ਕ੍ਰਿਕਟ ਦਾ ਇੱਥੇ ਆਪਣਾ ਉਰੇ ਆਪਣਾ ਮੈਚ ਸੀ ਜੀ ਭਾਰਤ ਦਾ ਇੰਡੀਆ ਦਾ ਉੱਥੋਂ ਇਕੱਠੇ ਹੋਏ ਜਿੱਤ ਉੱਥੋਂ ਇਕੱਠੇ ਹਾਂਜੀ ਅਤੇ ਹੌਲੀ ਹੌਲੀ ਜਿਹੜੀ ਦੋਸਤੀ ਹਾਂ ਹੋਰ ਵੀ ਰਹਿਣਾ ਹਾਂ ਪੈਂਦੀ ਹੈ ਠੀਕ ਹੈ ਜੀ ਫਿਰ ਕਬੂਤਰਾਂ ਦਾ ਲੈਣ ਦੇਣ ਸਭ ਤੋਂ ਪਹਿਲਾਂ ਕਿਹੜੇ ਵੀਰ ਨਾਲ ਪਿਆ ਤੁਸੀਂ ਲੈ ਕੇ ਆਏ ਜਾਂ ਉਹ ਤੋਂ ਲੈ ਕੇ ਗਏ ਨਹੀਂ ਮੈਂ ਹੀ ਲੈ ਕੇ ਆਇਆ ਤੁਸੀਂ ਲੈ ਕੇ ਆਇਆ ਕਬੂਤਰ ਹਾਂਜੀ ਜੀ ਸਭ ਤੋਂ ਲੈ ਕੇ ਆਏ ਕਿਸ ਕਿਸ ਵੀਰ ਤੋਂ ਤੁਸੀਂ ਕਬੂਤਰ ਲਏ ਬਾਈ ਜੱਗਾ ਜੀ ਤੋਂ ਆਏ ਹੋਏ ਜੀ ਸੋਨੀ ਵੀਰੇ ਤੋਂ ਵੀ ਆਏ ਹੋਏ ਜੀ ਅਤੇ ਆਪਣੇ ਕਲੱਬ ਦੇ ਤਾਂ ਮਤਲਬ ਸਾਰੇ ਤਕਰੀਬਨ ਸਾਰੇ ਤੋਂ ਆਏ ਹੋਏ ਜੀ ਆਪਣੇ ਜਦੋਂ ਰਿਲੇਸ਼ਨ ਨੇ ਵਧੀਆ ਘਰ ਪਰਿਵਾਰ ਲਏ ਜੀ ਕਲੱਬ ਦਾ ਜਿਹੜਾ ਮੈਂਬਰ ਆ ਤੁਹਾਡਾ ਇੱਕ ਦੂਜੇ ਤੋਂ ਲੈ ਜਾਂਦਾ ਹਾਂਜੀ ਹਾਂਜੀ ਹਰ ਇੱਕ ਮੈਂਬਰ ਹਾਂਜੀ ਹਾਂਜੀ ਜੀ ਇੱਕ ਨਾਲ ਤੁਹਾਡੇ ਫਰੈਂਡ ਵੀ ਆਏ ਹੋਏ ਆ ਪਾਲੀ ਪਾਲੀ ਜੀ ਹਾਂਜੀ ਇਹਨਾਂ ਨੇ ਵੀ ਦੱਸਿਆ ਸੀ ਕਿ ਅਸੀਂ ਵੀਰ ਦੇ ਕਬੂਤਰ ਇਕੱਠੇ ਡਾਉਣੇ ਆ ਅਤੇ ਜਿਹੜਾ ਤੁਸੀਂ ਗੁਰੂ ਧਾਰਿਆ ਸੀ ਟੁਮਾਣੇ ਨੂੰ ਗੁਰੂ ਹਾਂਜੀ ਉਹ ਗੁਰੂ ਧਾਰਨ ਦੀ ਤੁਹਾਨੂੰ ਕੀ ਲੋੜ ਪਈ ਕੋਈ ਮਤਲਬ ਤੁਹਾਡੀ ਦੂਸਰ 'ਚ ਕਬੂਤਰੀ ਆ ਗਈ ਸੀ ਜਾਂ ਕਦੋਂ ਕੀ ਉਹਨਾਂ ਦਾ ਬਣਿਆ ਵੀ ਆਪਾਂ ਟਮਾਣੇ ਬਾਈ ਨੂੰ ਗੁਰੂ ਧਾਰਦੇ ਹਾਂ ਦੂਸਰ ਦਾ ਇੱਥੇ ਜੀ ਤਕਰੀਬਨ ਕਹਿਰ ਦੀ ਬਾਜੀ ਤਾਂ ਆਪਾਂ ਨੂੰ ਆਉਂਦੀ ਹੋਈ ਜੀ ਪਹਿਲਾਂ ਤੋਂ ਜੀ ਅਤੇ ਆਪਣੇ ਇਲਾਕੇ 'ਚ ਪਹਿਲਾਂ ਦੂਸਰਾਂ ਵੀ ਹੁੰਦੀਆਂ ਸੀ ਅਤੇ ਹੁਣ ਆਪਣੇ ਇਲਾਕੇ 'ਚ ਜੀ ਚੰਡੀਗੜ੍ਹ ਇਲਾਕੇ 'ਚ ਦੂਸਰਾਂ ਸ਼ੁਰੂ ਹੋ ਗਈਆਂ ਅਤੇ ਦੂਸਰ ਦੀ ਲੋੜ ਸੀ ਸਾਨੂੰ ਅਤੇ ਅਸੀਂ ਟਮਾਣੇ ਬਾਈ ਨੂੰ ਫਿਰ ਸਾਡੇ ਕਲੱਬ ਨੇ ਵੀ ਸਾਰਿਆਂ ਨੇ ਟਮਾਣੇ ਬਾਈ ਨੂੰ ਚੁਣਿਆ ਵੀ ਟਮਾਣੇ ਬਾਈ ਨੂੰ ਇਹ ਚੰਗਾ ਹੈ ਮਤਲਬ ਸਾਰੇ ਕਲੱਬ ਨੇ ਬਾਈ ਟਮਾਣੇ ਹਾਂਜੀ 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 ਜੀ ਫਿਰ ਉਹਨੂੰ ਤੁਸੀਂ ਗੁਰੂ ਧਾਰਿਆ ਹਾਂਜੀ ਕਿਹੜੇ ਸੰਨ ਦੀ ਗੱਲ ਹੈ ਜਦੋਂ ਗੁਰੂ ਧਾਰਿਆ ਜੀ ਉਹਨਾਂ ਨੇ 2017 ਚੜ੍ਹਦੇ ਹੀ ਹੋਊਗੀ 2017 ਚੜ੍ਹਦੇ ਹੀ ਜੀ ਕਿਉਂਕਿ ਉਹ ਬਹੁਤ ਹੀ ਦੂਸਰਾਂ ਦੇ ਇੱਕ ਬਾਈ ਕੀਪਾ ਇੱਕ ਬਾਈ ਟਮਾਣਾ ਦੋ ਹੀ ਐਸੇ ਪਲੇਅਰ ਹੈ ਜਿਹੜੇ ਇੱਕ ਦੂਸਰਾਂ ਦੀ ਬਹੁਤ ਵਧੀਆ ਮਾਰ ਹੈ ਬਹੁਤ ਵਧੀਆ ਤੁਹਾਨੂੰ ਇੱਕ ਵਧੀਆ ਗੁਰੂ ਮਿਲਿਆ ਕਿਲਾ ਰਾਏਪੁਰ ਜਿਹੜਾ ਕਲੱਬ ਹੈ ਉਹਦੇ ਤੁਸੀਂ ਕਾਫੀ ਮੈਂਬਰ ਹੋ ਕਰੀਬ 10 ਤੋਂ 12 ਇੱਕ ਦਰਜਨ ਮੈਂਬਰ ਤੁਹਾਡੇ ਕਲੱਬ ਦੇ ਵਿੱਚ ਜਿੰਨੇ ਵੀ ਖਿਡਾਰੀ ਵੀਰ ਹੈ ਸਾਰੇ ਹੀ ਸੀਨੀਅਰ ਪਰ ਤੁਸੀਂ ਸਭ ਤੋਂ ਜ਼ਿਆਦਾ ਪਿਆਰ ਆਈਡੀਅਲ ਆਪਦਾ ਕਿਹਨੂੰ ਮੰਨਦੇ ਹੋ ਪਿਆਰ ਤਾਂ ਜੀ ਆਪਣੇ ਚੋਂ ਸਭ ਤੋਂ ਛੋਟਾ ਸੋਨੂੰ ਹੈ ਜੀ ਅਤੇ ਆਪਣਾ ਸਾਰਿਆਂ ਦਾ ਲਾਡਲਾ ਜੀ ਅੱਛਾ ਉਹ ਸਾਰਿਆਂ ਤੋਂ ਛੋਟਾ ਹਾਂਜੀ ਸਭ ਤੋਂ ਛੋਟਾ ਜੀ ਸਾਰਿਆਂ ਦਾ ਲਾਡਲਾ ਜੀ ਚਲੋ ਹੁਣ ਸਭ ਤੋਂ ਵੱਡਾ ਵੀ ਦੱਸ ਦਿਓ ਕੌਣ ਸਭ ਤੋਂ ਵੱਡਾ ਬਾਈ ਜੀ ਆਪਣੀ ਜੱਗਾ ਬਾਈ ਜੱਗਾ ਬਾਈ ਹਾਂਜੀ ਅਤੇ ਤੁਹਾਡੇ ਆਈਡੀਅਲ ਕੌਣ ਹੈ ਤੁਸੀਂ ਕਿਹਨੂੰ ਮੰਨਦੇ ਹੋ ਬਾਈ ਸੋਨੀ ਵੀਰ ਨੂੰ ਅਤੇ ਗੋਖੀ ਨੂੰ ਸੋਨੀ ਬ੍ਰਹਮਪੁਰਾ ਹਾਂਜੀ ਜੀ ਅਤੇ ਗੋਖੀ ਨੂੰ ਅਤੇ ਗੋਖੀ ਹਾਂਜੀ ਜੀ ਚਲੋ ਇਹ ਗੱਲ ਹੋ ਗਈ ਤੁਹਾਡੀ ਬਾਕੀ ਹੁਣ ਪੁੱਛਦੇ ਹਾਂ ਤੁਹਾਡੀ ਜਿਹੜੀ ਮੈਰਿਜ ਹੈ ਹਾਂਜੀ ਕਿਹੜੇ ਸਾਲ 'ਚ ਹੋਈ ਸੀ 2000 'ਚ ਹੋਈ ਜੀ 2000 'ਚ ਦੋ ਕਬੂਤਰ ਰੱਖੇ ਹੋਏ ਸੀ ਹਾਂਜੀ ਅਤੇ ਜਿਹੜੇ ਸਹੁਰਾ ਪਰਿਵਾਰ ਤੁਹਾਡਾ ਰਿਸ਼ਤਾ ਕਰਨ ਆਏ ਸੀ ਉਹਨਾਂ ਨੂੰ ਪਤਾ ਸੀ ਕਿ ਸੁੱਖੇ ਦੇ ਕਬੂਤਰ ਰੱਖੇ ਹਾਂਜੀ ਜੀ ਅਤੇ ਭਰਜਾਈ ਨੂੰ ਵੀ ਕੋਈ ਸ਼ੌਕ ਹੈ ਕਬੂਤਰਾਂ ਦਾ ਨਹੀਂ ਸ਼ੌਕ ਨਹੀਂ ਛਾਤੇ ਕਦੇ ਹਾਂ ਜਾਂਦੇ ਹੈ ਸ਼ੌਕ ਕੋਈ ਨਹੀਂ ਸ਼ੌਕ ਨਹੀਂ ਹਾਂ ਕਦੇ ਮਿਲਣਾ ਨਹੀਂ ਪਾਈ ਵਿੱਚ ਮਤਲਬ ਕੋਈ ਮਿਲਣਾ ਨਹੀਂ ਪਾਈ ਉਹਨੇ ਨਾ ਨਹੀਂ ਕਦੇ ਜੀ ਅਤੇ ਕਦੇ ਜਿਵੇਂ ਕਹਿੰਦੇ ਆ ਵੀ ਸਾਲੀ ਵੀ ਹੈ ਕੋਈ ਹਾਂਜੀ ਵੱਡੀ ਹੈ ਅਤੇ ਕਦੇ ਉਹਨੇ ਇਹ ਨਹੀਂ ਕਿਹਾ ਕਿ ਜਾਵੇ ਜੀਜਾ ਸਾਡੇ ਤਾਂ 10-10 ਘੋੜੀਆਂ ਬੰਨੀਆਂ ਅਤੇ ਤੂੰ ਆ ਛੱਤ 'ਤੇ ਖੁੱਡੇ ਕਬੂਤਰਾਂ ਦੇ ਪਾਈ ਬੈਠਾ ਨਹੀਂ ਜੀ ਕਦੇ ਨਹੀਂ ਗੱਲ ਨਹੀਂ ਕਦੇ ਸਾਲੀ ਨੂੰ ਕਬੂਤਰ ਵੀ ਨਹੀਂ ਵਿਖਾਏ ਉੱਤੇ ਜਾ ਨਹੀਂ ਉਹਨੇ ਨਹੀਂ ਦੇਖੇ ਦੇਖੇ ਨਹੀਂ ਜੀ ਅਤੇ ਸਾਧੂ ਸਾਹਿਬ ਨੇ ਨਹੀਂ
ਫਿਰ ਲੱਗਦਾ ਤੁਹਾਡਾ ਪਿਆਰ ਹੈ ਨਹੀਂ। ਨਹੀਂ ਪਿਆਰ ਹੈਗਾ ਜੀ, ਉੱਪਰ ਜਾਈਦਾ ਹੀ ਨਹੀਂ ਥੱਲੇ ਤੋਂ। ਆਪਣਾ ਸ਼ੌਕ ਬਹੁਤ ਹੈ ਕਬੂਤਰਾਂ ਵਾਲਾ। ਹਾਂਜੀ ਹਾਂਜੀ, ਕਿਉਂਕਿ ਮੈਂ ਤਾਂ ਜਦੋਂ ਵੀ ਕੋਈ ਰਿਸ਼ਤੇਦਾਰ ਆਵੇ ਉਹਨੂੰ ਆਪਦੀ ਵੀਡੀਓ ਮੂਹਰੇ ਵਿਖਾ ਦਿੰਦਾ, ਦੇਖੋ ਜੀ ਆਹ ਸ਼ੌਕ ਆਪਾਂ। ਹਾਂਜੀ ਹਾਂਜੀ, ਠੀਕ ਹੈ ਜੀ। ਸੋ ਦੱਸਦੀ ਹੈ ਜੀ, ਕਈ ਵਾਰੀ ਹਾਸੀ ਮਜ਼ਾਕ ਵਾਲੀ ਗੱਲ ਵੀ ਸਾਨੂੰ ਵਿੱਚ ਕਰਨੀ ਪੈ ਜਾਂਦੀ ਹੈ। ਸੋ ਆਪਣਾ ਵੀਰ ਹੈ, ਕਿਉਂਕਿ ਬਾਈ ਜੀ ਜਿਹੜੇ ਤੁਹਾਨੂੰ ਦੱਸਿਆ ਪਹਿਲਾਂ ਦਲਬੀਰ ਸਿੰਘ ਜਲਵੇੜਾ, ਉਹਨਾਂ ਦੀ ਮਾਸੀ ਦੇ ਬੇਟੇ ਹੈ। ਇਸ ਟਾਈਮ ਬਾਈ ਜੀ USA ਦੇ ਵਿੱਚ ਹੈ, ਕਾਫੀ ਪ੍ਰੇਮ ਹੈ। ਤੋ ਵੀਰ ਵੀ ਆਪਣੀ ਮਾਸੀ ਦਾ ਹੀ ਬੇਟਾ ਹੋਇਆ, ਅਤੇ ਇੱਕ ਅਹਿਮ ਜੀ ਗੱਲ ਇਹਨਾਂ ਨੇ ਅੱਜ ਇੱਥੇ ਆ ਕੇ ਪਤਾ ਲੱਗੀ ਕਿ ਜਿਹੜੇ ਕਾਕਾ ਕਨੇਡਾ ਬਾਈ ਜੀ ਪ੍ਰੀਤ ਸਿੱਧੂ, ਰਾਹੁਲ ਗੰਗਾ ਦੇ ਉਹ ਮਾਮਾ ਜੀ ਹੈ, ਅਤੇ ਇਹਨਾਂ ਦਾ ਬੜਾ ਪ੍ਰੇਮ ਆ ਉਹਨਾਂ ਦੇ ਨਾਲ, ਰਾਹੁਲ ਗੰਗਾ ਜੀ ਦੇ ਨਾਲ। ਅਤੇ ਇਹ ਵੀ ਉਹਨੂੰ ਜਦੋਂ ਇੱਥੇ ਕਿਹਾ ਕਿ ਬਾਈ ਕਾਕਾ ਮਾਮਾ, ਅਤੇ ਮੈਂ ਇੱਕ ਹੈਰਾਨ ਜਿਹਾ ਹੋ ਗਿਆ ਵੀ ਕਾਕਾ ਇਹਨਾਂ ਨੂੰ ਪੁੱਛਿਆ ਕੌਣ, ਕਹਿੰਦੇ ਜੀ ਬਾਈ ਜੀ ਕਾਕਾ ਕਨੇਡਾ ਪ੍ਰੀਤ ਸਿੱਧੂ, ਆਪਣੇ ਵੀ ਮਾਮਾ ਜੀ ਹੈ ਜੇ, ਰਾਹੁਲ ਦੇ ਮਾਮਾ ਜੀ ਹੈ। ਸੋ ਬੜਾ ਵਧੀਆ ਲੱਗਿਆ ਜੀ ਸਾਨੂੰ। ਅਤੇ ਹਾਂਜੀ, ਜਿਹੜਾ ਤੁਹਾਡਾ ਕਿਲਾ ਰਾਏਪੁਰ ਕਲੱਬ ਹੈ ਜੀ, ਐਤਕੀ ਉਹਨੇ ਕਿੰਨੀਆਂ ਬਾਜੀਆਂ ਰਖਾਈਆਂ ਕਲੱਬ? ਤਿੰਨ ਹੈ ਜੀ। ਤਿੰਨ ਬਾਜ? ਹਾਂਜੀ। ਕਿਹੜੇ ਕਿਹੜੇ ਪਿੰਡ 'ਚ ਹੈ ਜੀ? ਬ੍ਰਹਮਪੁਰ ਹੈ ਜੀ, ਸੋਨੀ ਵੇਲੇ ਦੇ ਪਿੰਡ ਜੀ, ਅਤੇ ਆਪਣਾ ਕਿਲਾ ਰਾਏ ਤੁਹਾਨੂੰ ਪਤਾ ਹੀ ਹੈ ਜੀ ਜੀ, ਜਗ੍ਹਾ। ਅਤੇ ਇੱਕ ਪੱਦੀ ਪਿੰਡ ਬਾਜੀ ਰਖਾਈ ਹੈ ਜੀ, 15 ਤਰੀਕ ਦੀ ਵਿਸਾਖ ਦੀ ਜੀ। ਹਾਂਜੀ। ਕੀ ਉਹਦੇ 'ਚ ਤੁਸੀਂ ਕਲੱਬ ਵੱਲੋਂ ਇਨਾਮ ਦੇ ਰਹੇ? ਕਿਲਾ ਰਾਏਪੁਰ ਤਾਂ ਜੀ ਟਰੈਕਟਰ ਹੈ ਜੀ, ਆਪਣਾ 4 ਟਰੈਕਟਰ ਹੈ ਜੀ, ਇੱਕੋ ਹੀ ਨਾਮ ਹੈ ਜੀ, ਇੱਕੋ ਹੀ ਨਾਮ। ਹਾਂਜੀ। ਅਤੇ ਬ੍ਰਹਮਪੁਰ ਆਪਣਾ ਮੋਟਰਸਾਈਕਲ ਹੈ ਜੀ, ਪਲੱਸ ਫਰਿੱਜ ਅਤੇ ਪਲੱਸ ਪੁੱਲ, ਅਤੇ ਇੱਦਾਂ ਹੀ ਪੱਦੀ ਪਿੰਡ ਹੈ ਜੀ। ਪੱਦੀ ਪਿੰਡ? ਹਾਂਜੀ। ਕਿੰਨੀ ਤੁਸੀਂ ਇਸ ਕਲੱਬ ਦੀ ਐਂਟਰੀ ਰੱਖੀ ਹੈ, ਜਿਹੜੀ ਇੱਕ ਬਾਜੀ ਦੀ ਐਂਟਰੀ ਫੀਸ? ਪੱਦੀ ਪਿੰਡ ਦੀ 2000 ਹੈ ਜੀ ਜੀ, ਅਤੇ ਬ੍ਰਹਮਪੁਰ ਦੀ 5000 ਹੈ ਜੀ, ਅਤੇ ਕਿਲਾ ਰਾਏਪੁਰ ਦੀ 8000 ਹੈ ਜੀ। ਤੁਸੀਂ ਅੱਜ ਤੀਕਰ ਸਭ ਤੋਂ ਆਪਦੀ ਫੇਵਰੇਟ ਬਾਜੀ ਜਿਹੜੀ ਜਿੱਥੋਂ ਤੁਹਾਡਾ ਨਾਮ ਬਣਿਆ, ਹਾਂਜੀ, ਕਿਹੜੀ ਹੈ ਤੁਹਾਡੀ ਮਤਲਬ ਜ਼ਿੰਦਗੀ 'ਚ ਜਿਹੜੀ ਫੇਵਰੇਟ ਬਾਜੀਆਂ ਇੱਕ ਦੋ ਆਪਣੀਆਂ ਹੁੰਦੀਆਂ? ਹਾਂਜੀ, ਮੇਰੀ ਉਹ ਬਾਜੀ ਬਹੁਤ ਵਧੀਆ ਸੀ। ਹਾਂਜੀ, ਉਸ ਬਾਜੀ ਬਾਰੇ ਚਾਨਣਾ ਪਾਉਣਾ ਚਾਹੁੰਦੇ ਹੋ? ਜਿੱਦਾਂ ਜੀ ਲੁਧਿਆਣੇ ਇਲਾਕੇ 'ਚ ਆਪਣੀ ਕਿਲਾ ਰਾਏਪੁਰ ਕਲੱਬ ਦੀ ਬਾਜੀ ਸਭ ਤੋਂ ਵਧੀਆ ਹੁੰਦੀ, ਟੌਪ ਮੰਨੀ ਜਾਂਦੀ ਹੈ ਜੀ। ਅਤੇ ਆਪਣੇ ਇਲਾਕੇ 'ਚ ਇੱਥੇ ਚੰਡੀਗੜ੍ਹ 'ਚ ਦੂਮਛੜੀ ਬਾਜੀ ਵਧੀਆ ਮੰਨੀ ਜਾਂਦੀ ਹੈ, ਬਾਈ ਪਰਵਿੰਦਰ ਜੀ ਕਰਾਉਂਦੇ ਆ ਜੀ, ਅਤੇ ਪੂਰੀ ਟੌਪ ਬਾਜੀ ਵਧੀਆ ਹੁੰਦੀ ਹੈ ਜੀ, ਅਤੇ ਆਪਣੇ ਇਲਾਕੇ ਦੀ ਪੂਰੀ ਮੰਨੀ ਹੋਈ ਬਾਜੀ ਹੁੰਦੀ ਹੈ ਜੀ, ਜਿਹੜੀ ਆਪਾਂ ਨੇ ਜਿੱਤੀ। ਤੁਸੀਂ ਛੱਡੀ ਹੈ ਕਦੇ ਦੂਮਛੜੀ ਬਾਜੀ? ਹਾਂਜੀ, ਬਾਜੀ ਜਿੱਤੀ ਹੈ ਜੀ ਆਪਾਂ ਨੇ। ਅੱਛਾ, ਤੁਸੀਂ ਉੱਥੇ ਬਾਜੀ ਜਿੱਤੀ ਹੈ? ਹਾਂਜੀ, LCD ਜਿੱਤੀ ਹੈ ਆਪਣਾ, 34 ਮਿੰਟ ਫਾਲਤੂ ਉੱਡਿਆ ਬੱਚਾ ਜੀ। ਕਿਹੜੀ ਨਸਲ 'ਚੋਂ ਕਬੂਤਰ ਸੀ ਜਿਹੜਾ ਉੱਥੇ ਬਾਜੀ ਜਿੱਤੇ? ਉਹ ਫੌਜੀ ਵਾਲਿਆਂ 'ਚੋਂ ਜੀ। ਫੌਜੀ ਤੋਂ? ਹਾਂ ਹਾਂਜੀ ਜੀ, ਫੌਜੀ ਵਾਲਿਆਂ 'ਚ ਕਬੂਤਰ ਸੀ, ਅਤੇ ਮੌਨਸੂਨ ਵਾਲੀ ਜੀ ਮਤਲਬ ਕਬੂਤਰਾਂ 'ਚੋਂ ਕਬੂਤਰੀ ਸੀ। ਕਬੂਤਰੀ ਸੀ? ਹਾਂਜੀ। ਚਲੋ, ਉਹਦੀਆਂ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਉਸ ਤੋਂ ਇਲਾਵਾ ਕੋਈ ਹੋਰ ਇਹੋ ਜਿਹੀ ਅਹਿਮ ਬਾਜੀ ਜਿੱਥੇ ਮਤਲਬ ਆਪਾਂ ਨੂੰ ਯਕੀਨ ਨਾ ਹੋਵੇ ਵੀ ਆਪਾਂ ਜਿੱਤਣੀ ਨਹੀਂ ਅਤੇ ਆਪਾਂ ਬਾਜੀ ਉਹ ਜਿੱਤ ਗਏ ਹੋਈ? ਬਿਲਗੇ ਜੀ, ਪਿਛਲੇ ਸਾਲ ਤੋਂ ਬਿਲਗੇ ਵਧੀਆ ਜਿੱਤੇ ਜੀ। ਜੀ ਹਾਂਜੀ। ਉੱਥੇ ਕਿਹੜੇ ਕਿਹੜੇ ਖਿਡਾਰੀ ਸੀ ਉਸ ਟਾਈਮ ਜਦੋਂ ਤੁਸੀਂ ਇਕੱਲੇ ਜਿੱਤੇ? ਨਹੀਂ, ਬਾਈ ਜੱਗੇ ਦੇ ਨਾਲ। ਬਾਈ ਜੱਗੇ ਦੇ ਨਾਲ ਸੀ? ਤੁਹਾਡੇ ਦੋਨਾਂ ਦੇ ਕਬੂਤਰ ਰਹਿ ਗਏ ਸੀ? ਹਾਂ, ਸਾਡੇ ਸਾਂਝੇ ਸੀ, ਅਤੇ ਬਾਈ ਜੱਗੇ ਦੀ ਜ਼ਿਆਦਾ ਉੱਡੀ ਸੀ, ਅਤੇ ਆਪਣੇ ਸੈਕਿੰਡ ਰਹੀ ਸੀ। ਸੈਕਿੰਡ ਰਹੀ ਸੀ? ਦੋਨਾਂ ਨੇ ਹੀ ਸਾਂਝੀ ਕੀਤੀ ਸੀ ਜਾਂ ਮਤਲਬ ਕੋਈ ਹੋਰ? ਨਹੀਂ ਨਹੀਂ, ਸਾਡਾ ਤਾਂ ਕਲੱਬ ਇੱਕ ਹੈ ਜੀ, ਸਾਡੇ ਤਾਂ ਸਾਂਝੀ ਓ ਸਾਂਝੀ ਹੈ ਜੀ। ਹਾਂਜੀ, ਕਿਉਂਕਿ ਪਿੱਛੇ ਮੈਂ ਇੰਟਰਵਿਊ ਕੀਤੀ ਸੀ ਹਾਂਜੀ ਬਾਜਾ ਘਣੀਆਂ ਕਲੱਬ ਦੀ, ਉਹਦੇ 'ਚ ਵੀ ਇਹ ਸਵਾਲ ਕੀਤਾ ਸੀ ਮੈਂ, ਕਿਹਾ ਵੀ ਜਦੋਂ ਕਈ ਵਾਰੀ ਤੁਸੀਂ ਕਲੱਬ ਬਣਾਇਆ, ਕਲੱਬ ਦੇ ਅਖੀਰ 'ਚ ਮੈਂਬਰਾਂ ਦੇ ਕਬੂਤਰ ਰਹਿ ਜਾਂਦੇ, ਤਾਂ ਫਿਰ ਕਦੇ ਕਿਸੇ ਬੇਲੀ ਨੇ ਯਾਰ ਦੋਸਤ ਨੇ ਆਪਣੇ ਕੰਨੀ ਕਤਰਾਈ ਹੋਵੇ ਯਾਰ ਦੋਨੇ ਰਹਿੰਦੇ ਆਪਣੇ ਪਾਸੇ ਹੋ ਜਾਈਏ, ਅਤੇ ਤੁਹਾਡੇ ਦੱਸਣ ਦੇ ਮੁਤਾਬਕ ਤਾਂ ਤੁਸੀਂ ਗੱਲ ਕਲੱਬ ਦੇ ਮੈਂਬਰ ਹੀ ਇੱਕੋ ਆ ਕਦੇ? ਸਾਡੇ ਤਾਂ ਹਾਂਜੀ, ਸਾਡੇ ਤਾਂ ਘਰ ਵਾਲੀ। ਬਹੁਤ ਵਧੀਆ ਗੱਲ ਹੈ ਜੀ, ਮਤਲਬ ਇਹ ਮੋਹ ਪਿਆਰ ਆਪਾਂ ਇਸ ਦੁਨੀਆਂ ਤੋਂ ਲੈ ਜਾਣਾ, ਨਫ਼ਰਤ ਨਾਲ ਕੁਛ ਨਹੀਂ ਲੈ ਕੇ ਜਾਣਾ, ਅਤੇ ਇਸੇ ਬਦੌਲਤ ਹੀ ਅੱਜ ਅਸੀਂ ਇਸ ਘਰ ਛੱਤ ਦੇ ਥੱਲੇ ਬੈਠੇ ਹਾਂ, ਸੁੱਖਾ ਚੰਡੀਗੜ੍ਹੀ ਦੇ ਘਰੇ ਬੈਠੇ, ਅਤੇ ਸਾਡਾ ਅਤੇ ਤੁਹਾਡਾ ਫਰਕ ਚੜ੍ਹਦਾ ਅਤੇ ਛਿਪਦੇ ਵਾਲਾ ਹੋ ਗਿਆ। ਹਾਂਜੀ, ਇੱਕ ਕੰਨੀ 'ਤੇ ਤੁਸੀਂ ਬੈਠੇ ਹੋ, ਇੱਕ ਕੰਨੀ 'ਤੇ ਸਾਡੇ ਹੋਰ ਦੇ ਵਿੱਚ ਵੀ ਜਿੰਨੇ ਖਿਡਾਰੀ ਵੀਰ ਆ ਤੁਹਾਡਾ ਨਾਂ ਜਾਣਦੇ, ਸੁੱਖਾ ਚੰਡੀਗੜ੍ਹੀ ਵੀ ਕੋਈ ਹੈਗਾ? ਹਾਂਜੀ, ਜਾਣਦੇ ਕਾਫੀ ਜਾਣਦੇ, ਤਕਰੀਬਨ ਸਾਨੂੰ ਵੀ ਮੌਕਾ ਮਿਲਿਆ ਜੀ ਬਾਈ ਜੀ ਨੂੰ ਮਿਲਣ ਦਾ ਸਾਡੇ ਵੀਰ ਦੇ ਸਦਕਾ, ਅਤੇ ਸਾਨੂੰ ਵੀ ਬਹੁਤ ਖੁਸ਼ੀ ਹੋਈ ਹੈ ਜੀ। ਸਾਨੂੰ ਵੀ ਬਹੁਤ ਖੁਸ਼ੀ ਹੋਈ ਜੀ, ਧੰਨਵਾਦ ਜੀ ਸਾਡਾ, ਜਿਹੜਾ ਤੁਹਾਡਾ ਜੀ ਜਿਹੜੇ ਸਾਡੇ ਘਰ ਤੁਸੀਂ ਆਏ ਜੀ, ਜੀ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਅਤੇ ਉਸ ਤੋਂ ਇਲਾਵਾ ਕੋਈ ਹੋਰ ਕਬੂਤਰਾਂ ਤੋਂ ਇਲਾਵਾ ਤੁਸੀਂ ਸ਼ੌਕ ਰੱਖਿਆ ਹੋਵੇ? ਸ਼ੌਕ ਤਾਂ ਜੀ ਕਬੂਤਰਾਂ ਜ਼ਿਆਦਾ ਜੀ, ਕੁੱਤਿਆਂ ਦਾ ਵੀ ਹੈਗਾ ਜੀ, ਕੁੱਤਾ ਵੀ ਰੱਖਿਆ ਹੋਇਆ ਜੀ ਉਹ ਫਾਰਮ 'ਚ ਜੀ। ਜੀ ਹਾਂਜੀ, ਕੁੱਤਾ ਫਾਰਮ 'ਚ ਜੀ, ਕੁੱਤਾ ਰੱਖਿਆ ਹੋਇਆ ਜੀ, ਕੁੱਤੇ ਦਾ ਵੀ ਸ਼ੌਕ ਹੈਗਾ ਜੀ। ਜੀ ਹਾਂਜੀ, ਸ਼ੌਕ ਤਾਂ ਇੱਕੇ ਰੱਖਿਆ ਜੀ ਵੈਸੇ, ਜੇ ਮੇਨ ਕਬੂਤਰਾਂ ਦੀ ਜ਼ਿਆਦਾ ਜੀ। ਜੀ ਹਾਂਜੀ, ਆਓ ਹੁਣ ਆਪਾਂ ਇਹਨਾਂ ਦੇ ਦੇਖਦੇ ਹਾਂ ਜੀ, ਕਬੂਤਰ ਉੱਪਰ ਛੱਤ ਦੇ ਉੱਪਰ ਚਲੀਏ ਜੀ, ਆਓ ਜੀ।
हाँ जी भीर जी, हुण तुहानू दिखा रहे हैं अपने सुखे वीर दे जो कि बड़े प्यारे ते बड़े खूबसूरत खुडे बनाए हुए है। अंदरों भी तुहानू इन्हां दी झलक दिखावांगे जी। जिवें चंडीगढ़ शहर दे विच रहिंदे है, बड़ा सफाई वाला शहर है, उस तरह इन्हां दे खुडे ते कबूतर बड़े साफ है जी। तो एक एक कबूतर की तुहानू नज़र मरावांगे। उस तो पहला खुडियां दी झलक, सब तो पहला तो इन्होंने लिखा है जी आया नू वेलकम। उस तो बाद किला रायपुर पिजन क्लब सुखा चंडीगढ़िया। सो बहुत ही खूबसूरत वीर दे जिहड़े हैगे आ जी खुडे बनाए हुए है। कुछ झलक इधर भी दिखाओ जी। एक इन्होंने कनेडा दा जो मेन लोगो है जी, पत्ता झंडा बनया होया जी कनेडा दा पूरा, बहुत वधिया खूबसूरत एक शौक कबूतरबाजी दा। अज असी सुखे वीर दी छत ते खड़े हाँ जी चंडीगढ़, तो बहुत वधिया लग रहा जी। बड़े अच्छे पिजन है इन्हां दे कोले, ते इन्हां दे टोटल पिजन भी तुहानू विखावांगे। सब तो पहला खुड्डियां दे करो जी दर्शन। लो जी हुण तुहानू वीर दे दिखाउने आपां कबूतर खुड्डियां दे। पहला जिहड़ा उह खुड्डा उहदे गेट दे मूहरे खड़ा। चलो जी सुखा जी दिखाओ आपां नूं कबूतर। आओ जी। हाँ जी सुखे वीर, जिहड़े इह आपणे बैठे हुए आ पिजन, ਇਹ ਵੱਡੀਆਂ ਜੋੜੀਆਂ ਨਹੀਂ, ਇਹ ਬੱਚੇ ਆ ਜੀ ਨਰਸਰੀ ਦੇ, ਤੇ ਛੋਟੇ ਬੱਚੇ ਜਿਹੜੇ ਕਲੀ ਵਾਲੇ ਹੁਣ ਕਲੀ ਵਾਲੇ ਜਿਹੜੇ ਹਾਂਜੀ। ਸਭ ਤੋਂ ਪਹਿਲਾਂ ਤੁਸੀਂ ਜਿਹੜਾ ਹੁਣ ਆਪਾਂ ਕਬੂਤਰ ਉੱਪਰ ਬੈਠਾ ਹਾਂਜੀ, ਉਹਦੇ ਬਾਰੇ ਦੱਸੋ ਜੀ। ਸ਼ਾਹਖਾ ਸ਼ਾਹਖਾ ਜੀ, ਇਹ ਰੰਗੀ ਸੋਨੂ ਰੰਗੀਆਂ ਤੋਂ ਆਇਆ ਸੀ, ਫੌਜੀ ਵਾਲਿਆਂ ਚੋਂ ਆਈ ਇਹ ਜੀ। ਹਾਂਜੀ ਹਾਂ ਫੌਜੀ ਵਾਲਿਆਂ ਚੋਂ ਆਈ। ਤੇ ਹੁਣ ਜਿਹੜਾ ਆਪਾਂ ਚੱਲਦੇ ਆ ਸ਼ਾਹਖਾ ਹੀ ਹੈ ਸ਼ਾਇਦ, ਤਿੰਨੇ ਸ਼ਾਹਖੇ ਹੈ, ਤਿੰਨੇ ਸ਼ਾਹਖੇ ਇੱਕੋ ਪਲੇਟ ਚੋਂ ਆਈ, ਇੱਕੋ ਹੀ ਹਾਂਜੀ ਹਾਂਜੀ। ਥੋੜਾ ਜਿਹਾ ਫੜ ਕੇ ਵੀ ਇਹਨੂੰ ਦਿਖਾਓ ਆਪਣੇ ਕਬੂਤਰ ਨੂੰ ਤੁਸੀਂ। ਹਾਂਜੀ ਇਹਦੀਆਂ ਅੱਖਾਂ ਇੱਥੋਂ ਇੱਥੋਂ ਫੜੋ ਇਹਨੂੰ ਇੱਥੋਂ। ਹਾਂਜੀ ਹਾਂਜੀ ਸ਼ਾਹਖੇ ਜੀ ਸਾਰੀ ਇਹ। ਹਾਂਜੀ ਸ਼ਾਹਖੇ ਹੁੰਦੇ ਜੀ, ਟੀਰ ਵੀ ਕੱਢ ਦਿੰਦੇ ਜੀ, ਟੀਰ ਵੀ ਕੱਢ ਦਿੰਦੇ, ਖੱਟੀ ਵੀ ਕੱਢਦੇ ਆ, ਖੱਟੀ ਵੀ ਕੱਢਦੇ ਆ ਪੁਲਿਸ ਨੇ ਜੀ। ਇਹ ਫੌਜੀ ਦੇ ਘਰੋਂ ਆਏ ਹੋਏ ਆ? ਹਾਂਜੀ ਫੌਜੀ ਦੇ ਘਰੋਂ ਤਾਂ ਨਹੀਂ ਆਏ ਜੀ, ਤੇ ਜਸ਼ਕਨ ਤੋਂ ਆਇਆ ਹੋਇਆ ਸੀ ਕਬੂਤਰ ਵੱਡਾ ਜੀ, ਤੇ ਉਹ ਤੋਂ ਬਾਅਦ ਸੋਨੂੰ ਕੋਲੋਂ ਇੱਕ ਦੋ ਮਤਲਬ ਬਾਅਦ ਚੋਂ ਆਏ ਜੀ। ਹਾਂਜੀ ਇਹਨਾਂ ਦੇ ਮਾਂ ਪਿਓ ਹੈ ਆਪਣੇ ਕੋਲ? ਮਾਂ ਪਿਓ ਹੈਗੇ ਜੀ ਇੱਥੇ ਬਠਿੰਡ। ਠੀਕ ਹੈ ਜੀ ਛੱਡ ਦਿਓ ਕੱਟ ਜੀ ਵੀ। ਸਭ ਤੋਂ ਪਹਿਲਾਂ ਜਿਹੜੇ ਛਤਰੀ ਤੇ ਬੈਠੇ ਹੈ ਕਿਹੜੀ ਨਸਲ ਆ? ਇਹ ਮੋਤੀ ਹੈ ਜੀ। ਹਾਂਜੀ ਇਹ ਵੱਡਾ ਮੋਤੀ ਦਾ ਪੋਤਰਾ ਜੀ ਸਿੱਧਾ ਜੀ, ਮੋਤੀ ਦਾ ਸਿਰੋਂ ਪੋਤਰਾ ਜੀ, ਉਹ ਪੋਤਰਾ ਚਿੱਟੀ ਅੱਖ ਵਾਲਾ, ਚਿੱਟੀ ਅੱਖ ਵਾਲਾ ਜੀ। ਥੋੜਾ ਜਿਹਾ ਦਿਖਾਓ ਜੀ ਜ਼ੂਮ ਕਰਕੇ ਮੋਤੀ ਕਾਕੇ ਕਿਲੇ ਵਾਲੇ। ਹਾਂਜੀ ਹਾਂਜੀ ਜੀ। ਲਓ ਜੀ ਇਹ ਮੋਤੀ, ਤੁਹਾਡੇ ਕੋਲ ਇਹ ਨਸਲ ਕਿਵੇਂ ਪਹੁੰਚੀ? ਇਹ ਜੀ ਜੋਨੀ ਬਰਾੜ ਤੋਂ, ਆਪਣੇ ਜੋਨੀ ਬਰਾੜ ਤੋਂ ਇਹ ਨਸਲ ਆ ਜੀ, ਅਤੇ ਲਾਲੀ ਮਾਨ ਤੋਂ ਜੋਨੀ ਬਰਾੜ ਲਈ ਸੀ। ਲਾਲੀ ਮਾਨ ਕੋਲ ਮੋਤੀ ਦਾ ਪੁੱਤ ਹੈ ਜੀ, ਸਿਰ ਮੋਤੀ ਦਾ ਪੁੱਤ, ਹਾਂ ਜਿਹੜਾ ਅੱਜ ਆਪਣੇ ਕਿਲਾ ਰਾਇਪੁਰ ਕਲੱਬ ਵਿੱਚ ਕਬੂਤਰ ਪਹੁੰਚ ਚੁੱਕੇ ਆਰਾਮ ਤਰੀਕੇ ਵਾਸ ਜੀ ਜੀ। ਹਾਂਜੀ ਕਿੰਨੀ ਹੋਰ ਤੁਹਾਡੇ ਕੋਲ ਇਹ ਬਰੀਡ ਹੈ ਜਿਹੜੀ ਇਹ ਮੋਤੀ? ਇਹਦੇ ਪਰ ਕੁਛ ਜ਼ਿਆਦਾ ਨਹੀਂ ਪੂੰਝੇ ਦੇ ਵਿੱਚ? ਨਹੀਂ ਪਰ ਪੰਜ ਚੌੜੀ ਹੈ ਜੀ, ਪੂੰਝ ਤੋਂ ਬਾਂਫਰ ਤੋਂ ਪੂਰੀ ਹੈ। 2, 3, 4, 5, 6, 7, 8, 9, 10, 11, 12, 13 ਪਰ ਹੈ ਜੀ ਇਹਦੇ ਵਿੱਚ? ਇਹ ਸਾਰੇ 13 ਪਰਾਂ ਦੇ ਆ? ਨਹੀਂ ਜੀ ਇਹ ਪੁੱਤਾ ਜੀ ਸਿਰੋਂ ਪਿਓਰ ਕਰਿਆ ਹੋਇਆ ਜੀ। ਇਹ ਦੇਖੋ ਇਹ ਕਿੰਨਾ ਚੋਂ ਜੀ? ਇਹ ਵੀ ਇਹਦਾ ਪੁੱਤਾ ਜੀ ਪਿਓਰ ਕਰਿਆ ਹੋਇਆ, ਇਹ ਵੀ ਮੋਤੀ। ਹਾਂਜੀ ਲਓ ਜੀ ਇਹ ਕਾਲਸਰੇ ਵੀ ਕੱਢਦੇ ਆ, ਜਿਹੜੇ ਮੋਤੀ ਆਪਣੇ ਕਾਲਸਰੇ ਵੀ ਕੱਢਦੇ। ਇੱਧਰ ਆ ਜਾਓ ਥੋੜ੍ਹਾ ਜਿਹਾ ਹੁਣ। ਇੱਕ ਗਰਦਨ ਕਸ ਬੈਠਾ ਹੋਇਆ ਹੈ ਲਾਲ ਗਲਾ। ਹਾਂਜੀ ਇਹ ਕਿੰਨਾ ਚੋਂ ਹੈ? ਇਹ ਮੋਹਣ ਸਿਉਣ ਵਾਲੇ ਬੰਬ ਵੱਜੇ ਜੀ ਬੰਬਾਂ 'ਚੋਂ। ਇਹ ਮੋਹਣ ਸਿਉਣ ਵਾਲੇ ਬੰਬ। ਹੁਣ ਜਿਹੜੇ ਛਤਰੀ 'ਤੇ ਬੈਠੇ ਹੋਏ ਹੈ ਕਿਹੜੀ ਕਿਹੜੀ ਨਸਲ ਆਪਣੇ ਕੋਲ? ਇਹ ਇਹ ਫੌਜੀ ਹੈ ਜੀ। ਇਹ ਆਪਣੇ ਫੇਵਰਟ ਕਬੂਤਰ ਹੈ ਜੀ। ਇਹ ਤੁਹਾਡੇ ਫੇਵਰਟ ਹੈ? ਹਾਂਜੀ। ਇਹ ਕਿਹੜੀ ਨਸਲ ਹੈ ਜੀ ਆਪਣੇ ਕੋਲ? ਇਹ ਫੌਜੀ ਧਮੋਟ ਵਾਲੀ ਜੀ। ਫੌਜੀ ਧਮੋਟ ਵਾਲੀ, ਸਾਰੇ ਸ਼ਾਖੇ ਇਹ? ਇਹ ਸ਼ਾਖੇ, ਟੀਰ ਵੀ ਕੱਢ ਦਿੰਦੇ ਜੀ, ਖੱਟੀਆਂ ਵੀ ਕੱਢ ਦਿੰਦੇ ਜੀ। ਫੌਜੀ ਧਮੋਟ ਦੇ ਜੋ ਕਬੂਤਰ ਹੈ ਇਹ ਸ਼ਾਖੇ ਉਹਨਾਂ ਤੋਂ ਆਏ ਹੈ। ਆਪਣਾ ਫੌਜੀ ਧਮੋਟ ਨਾਲ ਕੀ ਹੈ ਜੀ?
ਆਪਣਾ ਕੋਈ ਨਹੀਂ ਹੈ ਜੀ, ਆਪਣਾ ਕੋਈ ਨਹੀਂ ਹੈ। ਇਹ ਫਿਰ ਤੁਹਾਡੇ ਕੋਲ ਕਬੂਤਰ ਕਿਵੇਂ ਪਹੁੰਚੇ? ਇਹ ਸ਼ੁਰੂ ਤੋਂ ਜਸ਼ਕਰ ਉਮੈਦਪੁਰ ਜਿਹਨੇ ਟਰੈਕਟਰ ਜਿੱਤੇ ਸੀ ਰੰਗੀਆਂ ਜੀ, ਉਹਨਾਂ ਤੋਂ ਲਿਆਏ ਸੀ, ਉਹਨਾਂ ਤੋਂ ਲੈ ਕੇ ਆਏ, ਉਹਨਾਂ ਨੇ ਦੱਸਿਆ ਵੀ ਉਹਨਾਂ ਦੇ ਕਬੂਤਰ। ਹਾਂਜੀ, ਉਹਨਾਂ ਤੋਂ ਵੱਡਾ ਕਬੂਤਰ ਲਿਆ ਜੀ। ਇੱਕ ਵਾਰੀ ਪੂਰੀ ਇਹਨਾਂ ਦੀ ਬਣਾਓ ਜੀ ਵੀਡੀਓ ਕਬੂਤਰਾਂ ਦੀ, ਤੁਸੀਂ ਇੱਕ ਇੱਕ ਕਰਕੇ। ਇੱਕ ਅਸੀਂ ਇਹ ਕਬੂਤਰ ਦਿਖਾਵਾਂਗੇ ਜੀ ਫੜ ਕੇ ਤੁਹਾਡਾ, ਉਹ ਜੋ ਮੋਹਨ ਸਿੰਘ ਬਾਦਲ। ਇਹ ਕਿੰਨੀ ਉਮਰ ਹੋ ਗਈ, ਕਿੰਨਾ ਚਿਰ ਹੋ ਗਿਆ ਤੁਹਾਡੇ ਕੋਲ ਇਸ ਕਬੂਤਰ ਨੂੰ ਆਏ? 5 ਸਾਲ ਹੋ ਗਏ ਮੇਰੇ ਕੋਲ, 4-5 ਸਾਲ ਤੱਕ। 5 ਸਾਲ ਹੋ ਗਏ ਤੁਹਾਡੇ ਕੋਲ। ਇੱਕ ਵਾਰੀ ਆਪਾਂ ਇਹ ਫੁੱਲ ਵੀਡੀਓ ਹੈ ਜਿਹੜੀ ਕਬੂਤਰਾਂ ਦੀ ਦਿਖਾ ਕੇ, ਉਸ ਤੋਂ ਬਾਅਦ ਵੱਡੇ ਕਬੂਤਰ ਜੀ, ਵੱਡੇ ਵੱਡੇ ਨਾਰਾ ਜੀ ਨਾਲ ਜੀ। ਇਹ ਜੋ ਤੁਹਾਨੂੰ ਅਸੀਂ ਕਬੂਤਰ ਦਿਖਾ ਰਹੇ ਹਾਂ ਜੀ, ਇਹ ਇਹਨਾਂ ਦੇ ਨਰ ਹੈ ਜੀ, ਵੱਡੇ ਜੋੜੀਆਂ ਵਾਲੇ, ਜਿਹਨਾਂ ਦੇ ਇਹ ਬੱਚੇ ਕਢਾਉਂਦੇ ਅੱਗੇ ਬਰੀਡ ਤਿਆਰ ਕਰਦੇ ਆ। ਟੋਟਲ ਇਹਦੇ ਵਿੱਚ ਕਿੰਨੀਆਂ ਬਰੀਡਾਂ ਜੀ ਜਿਹੜੀਆਂ ਹੁਣ ਆਪਾਂ ਇਹ ਸ਼ੂਟ ਕਰ ਰਹੇ ਹਾਂ? ਤਕਰੀਬਨ ਜੀ ਇਹ ਸਾਰੀਆਂ ਅਲੱਗ ਅਲੱਗ ਬਰੀਡਿੰਗ ਦੇਖ ਲਓ। ਤਾਂ ਫੌਜੀ ਵਾਲੇ ਹੋ ਗਏ, ਫੌਜੀ ਵਾਲੇ ਹੋ ਗਏ, ਇੱਕ ਹੋ ਗਏ ਤੁਹਾਡੇ ਮੋਤੀ ਵਾਲੇ, ਮੋਤੀ ਵਾਲੇ, ਇੱਕ ਮੋਹਨ ਸਿੰਘ ਬਾਦਲ ਵਾਲਾ ਦੱਸਿਆ, ਉਹ ਕਬੂਤਰ ਹੋਰ ਵੀ ਆ ਉਸ ਤੋਂ ਇਲਾਵਾ? ਹਾਂਜੀ, ਇਹ ਮੁਖਤਿਆਰ ਵਾਲਾ ਬੈਠਾ ਜੀ, ਹਰੀ ਹਰੀ ਟਲ ਵਾਲੇ ਮੁਖਤਿਆਰ ਵਾਲੇ ਚੋਂ ਆ ਗਏ ਜੀ। ਇਹ ਮੁਖਤਿਆਰ ਵਾਲਿਆਂ ਚੋਂ ਆ ਗਿਆ ਪਹਿਲਾ ਕਬੂਤਰ ਹੈ ਜੀ ਦੀ, ਆਹ ਠੱਲ ਪਾਈ ਹੈ, ਚਿੱਟੀਆਂ ਅੱਖਾਂ ਦੀਆਂ ਮੁਖਤਿਆਰ ਵਾਲੇ ਸਾਰੇ। ਹਾਂਜੀ, ਇਹ ਇਕੱਲਾ ਕਬੂਤਰ ਆਈ ਆਪਣੇ ਮੁਖਤਿਆਰ। ਜੀ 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 ਜੀ, ਰਾਹੁਲ ਗੰਗਾ ਜੀ ਤੋਂ ਆਇਆ ਹੋਇਆ ਹੈ ਇਹ ਕਬੂਤਰ, ਰਾਹੁਲ ਗੰਗਾ ਤੋਂ ਆਇਆ। ਠੀਕ ਹੈ, ਆਪਣੇ ਦੋਸਤੋ? ਹਾਂਜੀ ਹਾਂਜੀ, ਫਰੈਂਡ ਆਈ ਭਾਈ ਵਾਲਾ। ਹੁਣ ਤੁਸੀਂ ਉਹ ਫੜ ਕੇ ਦਿਖਾਓ ਸਾਨੂੰ, ਮੋਹਨ ਸਿੰਘ ਬਾਦਲ ਵਾਲਾ ਜੋ ਕਬੂਤਰ। ਲਓ ਜੀ, ਆਹ ਤੁਹਾਨੂੰ ਦਿਖਾਉਂਦੇ ਹਾਂ ਵੀਰੋ, ਜੋ ਆਪਣੇ ਬੜੇ ਸੀਨੀਅਰ ਖਿਡਾਰੀ ਸੀ ਮੋਹਨ ਸਿੰਘ ਬਾਦਲ, ਅਤੇ ਉਹਨਾਂ ਦੀ ਇਹ ਨਸਲ ਹੈ ਜੀ ਗਰਦਨ ਕਸ ਕਹਿ ਦਿੰਦੇ ਹਾਂ ਅਸੀਂ ਤਾਂ, ਵੈਸੇ ਵੱਖ ਵੱਖ ਏਰੀਏ 'ਚ ਕੁਛ ਹੋਰ ਕਹਿੰਦੇ ਹੋਣਗੇ, ਪਰ ਸਾਡੇ ਹਬੋਰ ਏਰੀਏ 'ਚ ਇਹਨੂੰ ਗਰਦਨ ਕਸ ਕਹਿੰਦੇ ਆ। ਜੋ ਕਿ ਇਹ ਸਾਰੇ ਸ਼ਾਹਖੇ ਨਿਕਲਦੇ, ਹਰੀਆਂ ਦੇ ਸ਼ਾਹਖੇ, ਹਰੀਆਂ ਦੇ ਸ਼ਾਹਖੇ, ਅਤੇ ਹਰ ਕੋਈ ਲਾਲ ਚੀਨਾ 'ਤੇ ਐਵੇਂ ਜਿਵੇਂ ਸਾਈਡਾਂ 'ਚ ਕਾਲੇ ਪਰ ਕੱਢੇ ਹੋਏ ਆ, ਹਰ ਇੱਕ ਦੇ ਦੋ ਰੰਗ ਹੁੰਦੇ ਆ ਜੀ। ਠੀਕ ਹੈ ਜੀ, ਕਿੰਨੀਆਂ ਹੋਰ ਆਪਣੇ ਕੋਲ ਇਹਦੇ ਬੱਚੇ ਹੈ? ਕੀ ਬੱਚੇ ਹੈਗੇ ਜੀ? ਬੱਚੇ ਹੈਗੇ ਆ। ਆਪਣੇ ਕੋਲ ਕਿਵੇਂ ਆਇਆ ਸੀ ਇਹ ਕਬੂਤਰ? ਇਹ ਆਪਣਾ ਗਹਿਰੀ ਦਸਾਂਝਾਂ ਤੋਂ ਜੀ, ਆਪਣਾ ਆਸਟ੍ਰੇਲੀਆ ਮਤਲਬ ਭਰਾ ਹੈ ਜੀ ਜੀ ਜੀ, ਉਦੋਂ ਲਿਆ ਸੀ, 3 ਵਜੇ ਜਿੱਤਿਆ ਹੋਇਆ ਕਬੂਤਰ, ਉਸ ਤੋਂ ਲਿਆ ਸੀ। ਉਹਨਾਂ ਕੋਲ 3 ਬਾਜੀਆਂ ਨੇ ਆਪਣੇ ਕੋਲ? ਉਹਨਾਂ ਕੋਲ ਜਿੱਤਿਆ ਹੋਇਆ। ਠੀਕ ਹੈ ਜੀ, ਆਪਣੇ ਫਰੈਂਡ ਫਰੈਂਡ ਜੀ ਭਾਈ ਤੁਹਾਡੇ ਭਾਈਆਂ ਵਾਲਾ ਪਿਆਰ ਹੈ। ਠੀਕ ਹੈ ਜੀ, ਇਹ ਕਬੂਤਰ ਮੋਹਨ ਸਿੰਘ ਦਾ ਜੋ ਦੱਸ ਰਹੇ ਵੀਰ ਦਾ ਨਾਂ ਗਹਿਰੀ ਦਸਾਂਝਾਂ ਤੋਂ ਜੀ, ਉਹਨਾਂ ਤੋਂ ਆਇਆ ਹੋਇਆ। ਕਿੰਨਾ ਚਿਰ ਹੋ ਗਿਆ ਆਪਣੇ ਕੋਲ ਇਸ ਕਬੂਤਰ ਨੂੰ ਆਏ ਨੂੰ? 4-5 ਸਾਲ ਹੋ ਗਏ। 5 ਸਾਲ ਹੋ ਗਏ। ਠੀਕ ਹੈ ਜੀ, ਲਓ ਜੀ ਇਹਦੀ ਦੇਖੋ ਤੁਸੀਂ ਗਰਦਨ ਕਸ। ਬਹੁਤ ਘੱਟ ਕਬੂਤਰ ਹੁੰਦੇ ਆ ਜਿਹੜੇ ਇਸ ਨਸਲ ਚੋਂ ਹੁੰਦੇ ਆ, ਤੇ ਜਦੋਂ ਥੱਲੇ ਉਤਰਦਾ ਉਦੋਂ ਪੂੰਝਾ ਖਿਲਾਰਦੇ ਆ ਥੋੜਾ ਜਿਹਾ ਉਤਰਨ ਲੱਗੇ। ਹਾਂਜੀ ਹਾਂਜੀ, ਖਿਲਾਰਦੇ ਪੂੰਝਾ ਲੱਕਿਆ ਤਰ੍ਹਾਂ ਖਿਲਾਰਦੇ ਹੋਣਗੇ ਜੀ। ਇਹਨਾਂ ਦੀ ਖਾਸੀਅਤ ਇਹੀ ਇਹਨਾਂ ਕਬੂਤਰਾਂ 'ਚ, ਜਦੋਂ ਇਹ ਥੱਲੇ ਆਉਂਦੇ ਆ ਉਦੋਂ ਪੂੰਝਾ ਜਿਵੇਂ ਲੱਕਿਆਂ ਦਾ ਹੁੰਦਾ ਇਸ ਤਰ੍ਹਾਂ ਬਣਾ ਲੈਂਦੇ ਆ ਜੀ। ਅਤੇ ਆਪਣਾ ਇਹ ਕਬੂਤਰ ਹੈ ਜੀ ਰੋਡੇ ਵਾਲਿਆਂ ਦਾ, ਪਿਓਰ ਰੋਡੇ ਵਾਲੇ। ਹਾਂਜੀ ਠੀਕ ਹੈ ਜੀ। ਲਓ ਜੀ ਆ ਰੋਡੇ ਵਾਲੀ ਨਸਲ ਹੈ ਜੀ, ਜੋ ਬੜੇ ਹੀ ਮਸ਼ਹੂਰ ਖਿਡਾਰੀ ਹੋਏ ਸੀ ਇਹ ਹਠਾੜ ਦੇ ਰੋਡਾ ਜੀ। ਉਹਨਾਂ ਦੇ ਇਹ ਸਾਰੇ ਖੱਟੀ ਅੱਖ ਦੇ ਸ਼ਾਖ ਹੀ ਮਾਰ ਦਿੰਦੇ, ਖੱਟੀ ਦੇ ਕਮੰਡਲੇ ਵੀ ਹੋ ਜਾਂਦੇ, ਕਮੰਡਲੇ ਵੀ ਹੋ ਜਾਂਦੇ ਜੀ, ਜਿਹੜੇ ਆ ਸਿੱਟੇ ਕੱਢਦੇ ਲਾਲ ਵਿੱਚ, ਅੱਛੇ ਅੰਬਰ ਕਹਿ ਦਿੰਦੇ ਆਪਾਂ, ਕੋਈ ਸਿੱਟੇ ਕਹਿ ਦਿੰਦਾ, ਹਰ ਇੱਕ ਦੇ ਨਿਕਲਦੇ, ਡੱਬ ਵੀ ਮਾਰ ਦਿੰਦੇ, ਡੱਬ ਵੀ ਮਾਰ ਦਿੰਦੇ, ਕਾਲਾ ਮਾਰਦੇ ਆ, ਲਾਲ ਡੱਬ ਮਾਰ, ਲਾਲ ਮਾਰੇ ਮੇਰੇ ਕੋਲ, ਲਾਲ ਡੱਬ ਮਾਰਦੇ ਆ ਤੁਹਾਡੇ ਕੋਲ। ਠੀਕ ਹੈ ਜੀ, ਅਤੇ ਅਸੀਂ ਪਹਿਲਾਂ ਵੇਖ ਕੇ ਅਸੀਂ ਕੰਨੀ ਛੋਟੀ, ਇਹਨਾਂ ਦੀ ਜਿਹੜੀ ਕੰਨੀ ਹੈ ਜੀ ਦੇਖੋ ਛੋਟੀ ਹੈ, ਛੋਟੀ ਸਾਈਡ ਵਾਲੀ ਕੰਨੀ ਇਹਨਾਂ ਦੀ ਵੀ ਛੋਟੀ ਹੈ, ਇਹ ਵੀ ਕਾਫੀ ਧਿਆਨ ਰੱਖਣ ਵਾਲੀ ਚੀਜ਼ ਹੈ। ਅਤੇ ਜਿਹੜੇ ਇਹਨਾਂ ਦੇ ਪੰਜੇ ਆ ਜੀ ਉਹ ਢਾਂਗੀ ਟਾਈਪ ਹੈ ਜੀ, ਲੰਬੇ ਪੰਜਿਆਂ ਦੇ ਆ ਇਹ ਜੋ ਪੰਜੇ ਇਹਨਾਂ ਦੇ। ਇਹ ਤੁਹਾਡੇ ਕੋਲ ਕਬੂਤਰ ਜਿਹੜਾ ਰੋਡੇ ਵਾਲਿਆਂ 'ਚ ਇਹ ਕਿਵੇਂ ਪਹੁੰਚੇ ਸੀ? ਇਹ ਸੋਨੂ ਰੰਗੀਆਂ ਦੇ ਨੇ, ਸੋਨੂ ਰੰਗੀਆਂ। ਠੀਕ ਹੈ, ਉੱਥੋਂ ਆਏ ਹੋਏ ਸਾਰੀ। ਇੱਕ ਵਾਰੀ ਉੱਪਰ ਹੋਰ ਝਲਕ ਮਰਵਾ ਦਿਓ, ਅਤੇ ਇੱਕ ਆ ਕਾਲਾ ਚੀਨਾ ਬੈਠਾ ਹੋਇਆ ਵਿੱਚ, ਇਹੀ ਉੱਪਰੇ ਕਾਲਾ ਚੀਨਾ ਉੱਧਰ ਜੀ।
ਇਹ ਮੋਹਨ ਸਿੰਘ ਤੇ ਕਾਕੇ ਦੀ ਮਿਸ ਮਿਸ ਹੈ ਕਾਕਾ ਨਵਾਂ ਕਿਲਾ ਤੇ ਮੋਹਨ ਸਿੰਘ ਵਾਲੇ ਹਾਂ ਜੀ ਇਹਦਾ ਭਾਈ ਹੈ ਜੀ ਇਹਨੂੰ ਬਹੁਤ ਉੱਡਿਆ 2.5 ਘੰਟੇ ਦੀ ਦੇਖ ਨਾਲ ਜੀ ਲਓ ਜੀ ਇਹ ਸਰਦਾਰ ਮੋਹਨ ਸਿੰਘ ਬਾਦਲ ਅਤੇ ਕਾਕਾ ਨਵਾਂ ਕਿਲਾ ਦੋਨੇ ਸਟਾਰ ਪਲੇਅਰ ਹੈ ਇਹ ਉਹਨਾਂ ਦੀ ਨਸਲ 'ਚੋਂ ਹੈ ਜੀ ਇਹ ਭਾਈ ਇਹਦਾ 2.5 ਘੰਟੇ ਦੀ ਬਿੱਠ ਭਾਈ ਇਸੇ ਦਾ ਹੀ ਭਰਾ ਜੀ ਇਹ ਹਾਂ ਜੀ ਜੀ ਲਓ ਜੀ ਆਹ ਇਹਦਾ ਖੱਟੀ ਅੱਖ ਦਾ ਹੀ ਭਰਾ ਹੈ ਜੌਂਸਰਾ ਖੱਟੀਆਂ ਅੱਖਾਂ ਊਸ਼ ਦੇ ਉੱਪਰ ਜਿਹੜਾ ਆਹ ਆਮ ਥੱਲੇ ਆਉਂਦੀ ਹੈ ਲੌਂਸ ਥੱਲੇ ਵੀ ਹੈ ਜੀ ਅਤੇ ਇਹਨਾਂ ਦੇ ਪੂਛ ਦੇ ਉੱਪਰ ਵੀ ਲੌਂਸ ਹੈ ਦੇਖੋ ਹਰ ਕੋਈ ਕੱਢਦਾ ਜੀ ਲੌਂਸ ਇਹ ਨਹੀਂ ਹਰ ਕੋਈ ਨਹੀਂ ਕੱਢਦਾ ਕੋਈ ਕੋਈ ਕੱਢਦਾ ਇਹ ਵੀ ਧਿਆਨ ਰੱਖੋ ਜੀ ਇਹਨੇ 2.5 ਘੰਟਿਆਂ ਦੀ ਬਿੱਥੀ ਪਾਈ ਹੈ ਇਸ ਕਬੂਤਰ ਨੇ ਤਾਂ ਦੇਖੋ ਵੀ ਇਹਦੇ ਲੌਂਸ ਆ ਉੱਪਰ ਠੀਕ ਹੈ ਜੀ ਅਤੇ ਹੋਰ ਵੀ ਕੋਈ ਲੌਂਸ ਦਾ ਕੱਢਿਆ ਤਾਂ ਸ਼ਾਇਦ ਉਹ ਵੀ ਵੱਧ ਉੱਡੇ ਵੱਧ ਉੱਡੇ ਹਾਂ ਕਬੂਤਰ ਕਬੂਤਰ ਆਪਣੇ ਕੋਲ ਜੁੜਾਇਆ ਸੀ ਕਾਕੇ ਵਾਲਾ ਕਬੂਤਰ ਸੀ ਜੀ ਤੇ ਗੁਰਦੇਵ ਬਾਈ ਵਾਲੀ ਕਬੂਤਰੀ ਸੀ ਉਹਦਾ ਮਿੱਸਾ ਸੀ ਸੇਮ ਚਿੰਨਾ ਏਦਾਂ ਦਾ ਬੰਦਾ ਉਹ ਵੀ ਇਹਦੇ ਕੋਲੇ ਬੈਠਿਆ ਜੀ ਨਰ ਵੱਡੇ ਹੁਣ ਤੁਹਾਨੂੰ ਮਾਦੀਆਂ ਵੱਡੀਆਂ ਦਿਖਾਉਂਦੇ ਆ ਤੇ ਉਸ ਤੋਂ ਬਾਅਦ ਉੱਡਣ ਲਈ ਕਬੂਤਰ ਆਓ ਜੀ ਹਾਂਜੀ ਸੁੱਖੇ ਵੀਰੇ ਮਾਦੀਆਂ ਹਾਂਜੀ ਮਾਦੀਆਂ ਸਾਰੀਆਂ ਮਾਦੀਆਂ ਇਹਨਾਂ ਦੇ ਵਿੱਚ ਵੀ ਉਹੀ ਕਾਕੇ ਵਾਲੇ ਰੋਡੇ ਵਾਲੇ ਜਾਂ ਕੋਈ ਹੋਰ ਹੈ ਇਹ ਹੋਰ ਹੈ ਜੀ ਮਾਦੀਆਂ ਇਹ ਮਾਦੀਆਂ ਹੋਰ ਹਾਂਜੀ ਇੱਕ ਵਾਰੀ ਬਣਾ ਲੈਣ ਦਿਓ ਜੀ ਮੂਵੀ ਹਾਂਜੀ ਕਿਉਂਕਿ ਸਾਨੂੰ ਵੀ ਸ਼ਾਟ ਪਹਿਲੀ ਵਾਰੀ ਮਿਲਿਆ ਇਹੋ ਜਿਹੇ ਉੱਡਦੇ ਕਬੂਤਰਾਂ ਦੇ ਖੁੱਡੇ 'ਚੋਂ ਚੱਕਣੇ ਪੈਂਦੇ ਆ ਉੱਪਰ ਹੇਠਾਂ ਜਾਂਦੇ ਪਹਿਲੀ ਵਾਰੀ ਮਿਲੇ ਆ ਕਾਫੀ ਇੰਟਰਵਿਊ ਕਰ ਲਈਆਂ ਪਹਿਲਾਂ ਸਾਰੇ ਰੱਖੇ ਹਾਂ ਸਾਰੇ ਮਤਲਬ ਇੱਦਾਂ ਇਹ ਫੁੱਲ ਜ਼ੂਮ ਕਰ ਲਿਓ ਜੀ ਇੱਥੇ ਇੱਕ ਛਤਰੀ 'ਤੇ ਆਉਂਦੇ ਹਾਂਜੀ ਹੁਣ ਹੁਣ ਓਕੇ ਓਕੇ ਹੁਣ ਆਉਂਦੇ ਬਣੇ ਉਡਾਇਆ ਜੀ ਥੋੜ੍ਹਾ ਜਿਹਾ ਹੋਰ ਕਰੋ ਸੁੱਖੇ ਵੀ ਰਹਾਉਣ ਦੇ ਉੱਧਰ ਹਾਂਜੀ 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 ਇਹ ਇੱਕ ਮੌਜੀ ਆਈ ਹੈ ਮੌਜੀ ਇਹ ਕਿੰਨਾ 'ਚੋਂ ਹੈ ਇਹ ਮੁੱਲ ਵਾਲਿਆਂ 'ਚੋਂ ਹੈ ਜਿਹੜਾ ਮਤਲਬ ਮੁੱਲ ਵਾਲੇ ਕਹਿ ਦਿੰਦੇ ਮਤਲਬ ਬਾਈ ਗਾਮੀ ਵਾਲੇ ਨੇ ਹੁਣ ਟਮਾਣੇ ਬਾਈ ਤੋਂ ਲਿੱਤਾ ਕਬੂਤਰ ਇਹ ਮੁੱਲ ਲਏ ਆ ਜੀ ਨਹੀਂ ਹਾਂਜੀ ਹਾਂ ਮੁੱਲ ਲਿੱਤਾ ਸੀ ਹੁਣ ਬਾਈ ਗਾਮੀ ਵਾਲੇ ਨੇ ਜੀ ਉਹ ਤੋਂ ਉਹਦੇ ਉਹ ਬਲੱਡ ਰਿਲੇਸ਼ਨ ਵਿੱਚੋਂ ਆਈ ਹੈ ਠੀਕ ਹੈ ਜੀ ਬਾਈ ਟਮਾਣੇ ਤੋਂ ਜ਼ਿਆਦਾ ਪੈ ਗਿਆ ਜੀ ਸਭ ਤੋਂ ਪਹਿਲਾਂ ਤਾਂ ਸਾਨੂੰ ਇਹੀ ਮੌਜੀ ਫੜ ਕੇ ਦਿਖਾਓ ਜਿਹੜੀ ਮੁੱਲ ਵਾਲੀ ਹੈ ਜੀ ਵੀਰ ਇਹ ਕਬੂਤਰੀ ਇਹਨਾਂ ਨੇ ਤੁਸੀਂ ਮੁੱਲ ਲਈ ਸੀ ਜਾਂ ਬਾਈ ਟਮਾਣੇ ਤੋਂ ਅਸੀਂ ਲਿੱਤੀ ਹੈ ਟਮਾਣੇ ਤੋਂ ਤੁਸੀਂ ਮੁੱਲ ਲਈ ਨਹੀਂ ਮੁੱਲ ਨਹੀਂ ਜੀ ਤਾਂ ਬਾਈ ਟਮਾਣੇ ਤੋਂ ਦੇ ਬਾਰ ਟਮਾਰ ਟਮਾਣ ਤੁਹਾਨੂੰ ਪਤਾ ਹੀ ਹੈ ਉਸਤਾਦ ਜੀ ਠੀਕ ਹੈ ਟਮਾਣਾ ਤੁਹਾਡਾ ਦੁੱਸਰ ਦਾ ਉਸਤਾਦ ਦੁੱਸਰ ਦਾ ਉਸਤਾਦ ਠੀਕ ਹੈ ਜੀ ਤੇ ਬਾਈ ਗਾਮੀ ਵਾਲ ਨੇ ਟਮਾਣੇ ਬਾਈ ਨੂੰ ਕਬੂਤਰ ਲਿੱਤਾ ਜੀ ਉਹਦੀ ਮਤਲਬ ਬਲੱਡ ਰਿਲੇਸ਼ਨ ਹੈ ਜੀ ਬਾਈ ਮਿੱਕੀ ਗਾਮੀ ਵਾਲ ਹਾਂਜੀ ਉਹਨਾਂ ਨੇ ਕਬੂਤਰੀ ਦਾ ਮਾਂ ਪਿਓ ਲਿਆ ਸੀ ਉਹਨਾਂ ਬਾਪ ਲਿਆ ਸੀ ਬਾਪ ਲਿਆ ਸੀ ਤੇ ਉਹ ਬੱਚਾ ਗਾਂ ਤੁਹਾਡੇ ਕੋਲ ਆਇਆ ਹਾਂਜੀ ਠੀਕ ਹੈ ਜੀ ਕਾਫੀ ਤਿੱਖੀ ਕਬੂਤਰੀ ਹੈ ਉਡਾਈ ਆ ਤੁਸੀਂ ਇੱਥੇ ਨਹੀਂ ਇਹਦੇ ਬੱਚੇ ਬਾਹਲੇ ਉੱਡਦੇ ਆ ਬੱਚੇ ਉੱਡਦੇ ਆ ਇਹਦੇ ਠੀਕ ਹੈ ਜੀ ਮਤਲਬ ਬੱਚਿਆਂ ਵਾਸਤੇ ਹੀ ਤੁਸੀਂ ਇੱਕ ਕਬੂਤਰੀ ਰੱਖ ਲਈ ਹੈ ਜੀ ਹੋਰ ਕੋਈ ਆਪਣੀ ਖਾਸ ਇਹਦੇ 'ਚ ਕਬੂਤਰੀ ਹੋਵੇ ਦਿਖਾਓ ਜਿਹੜੀ ਕਿ ਸਭ ਤੋਂ ਵੱਧ ਇਹਦੀ ਐਤਕੀ ਬਿਲ ਕੇ ਜਿੱਤੀ ਸੀ ਅੱਛਾ ਇਹ ਕਬੂਤਰੀ ਆਪਣੀ ਬਾਜੀ ਜਿੱਤੀ ਹੋਈ ਹੈ ਇਹਦੀ ਪੱਠੀ ਜਿੱਤੀ ਸੀ ਜੀ ਲਓ ਜੀ ਇਹ ਕਿਹੜੀ ਪਹਿਲਾਂ ਤਾਂ ਇਹ ਦੱਸੋ ਨਸਲ ਕਿਹੜੀ 'ਚੋਂ ਹੈ ਇਹ ਪੁੰਨੂ ਵਾਲੇ 'ਚੋਂ ਹੈ ਇਹ ਪੁੰਨੂ ਵਾਲੇ ਇਹ ਰਾਜਨ ਹੈ ਇੱਕ ਮਿੰਟ ਪਹਿਲਾਂ ਇਸੇ ਦੀ ਆਪਾਂ ਗੱਲਬਾਤ ਕਰਦੇ ਹਾਂ ਦੁਬਾਰਾ ਫਿਰ ਕਰਾਂਗੇ ਲਓ ਜੀ ਇਹ ਪੁੰਨੂ ਵਾਲਿਆਂ 'ਚੋਂ ਅਤੇ ਰਾਜਨ ਵਾਲਿਆਂ 'ਚੋਂ ਮਿਕਸ ਆ ਜੀ ਜੀ ਪੁੰਨੂ ਅਤੇ ਰਾਜਨ ਵਾਲਿਆਂ 'ਚੋਂ ਮਿਸ ਜਿਹੜਾ ਇਹਨਾਂ ਦੇ ਪੱਠੀ ਕਢਾਈ ਸੀ ਤੁਸੀਂ ਹਾਂਜੀ ਠੀਕ ਹੈ ਜੀ ਕਿਹੜੇ ਪਿੰਡ ਕਦੋਂ ਛੱਡੀ ਸੀ ਕਿੱਥੇ ਜਿੱਤੀ ਉਹ ਇਹ ਡਿਟੇਲ 'ਚ ਦੱਸੋ ਠੀਕ ਹੈ ਇਹਦੀ ਪੱਠੀ ਮਿਲ ਕੇ ਛੱਡੀ ਸੀ ਮਿਲ ਗਏ ਹਾਂਜੀ ਕਲੱਬ ਦੀ ਵਾਰੀ ਸੀ ਜੀ ਅਤੇ ਉੱਥੇ ਬਾਈ ਜੱਗੇ ਦਾ ਫਸਟ ਰਿਹਾ ਸੀ ਆਪਣੀ ਸਾਈਡ ਨਾਲ ਵੰਡੀ ਹੋਈ ਸੀ ਜੀ
ਤੇ ਆਪਣੇ ਦੋਨਾਂ ਦੇ ਮਤਲਬ ਇਕੱਲੇ ਦੇ ਸੀ, ਕਿਸੇ ਦਾ ਪੁੱਤ ਨਹੀਂ ਸੀ। ਸਾਰੀ ਬਾਜੀ ਇਹਨਾਂ ਦੀ ਬਹੁਤ ਕਲੱਬ ਦੀ ਬਾਜੀ ਸੀ ਸਾਰੀ ਜੀ। ਇਹ ਇਹਨਾਂ ਦੀ ਖਾਸ ਕਬੂਤਰੀ ਹੈ ਜੀ, ਉਹਨੂੰ ਵਾਲਿਆਂ 'ਚੋਂ, ਇਹ ਰਾਜਨ ਵਾਲਿਆਂ 'ਚੋਂ। ਇੱਥੇ ਇਹਨਾਂ ਦੇ ਪੈਰ ਦੇ ਉੱਤੇ ਇੰਨੀ ਕੁ ਮੌਜ ਵੀ ਆਉਂਦੀ ਹੈ ਜੀ, ਗਿੱਟਿਆਂ ਤਿੱਕਰ ਦਿਖਾ ਦਈਏ ਤੁਹਾਨੂੰ, ਗਿੱਟਿਆਂ ਤਿੱਕਰ ਥੋੜ੍ਹੀ ਜਿਹੀ ਮੌਜ ਵੀ ਆਉਂਦੀ ਹੈ ਜੀ। ਇਸ ਤੋਂ ਇਲਾਵਾ ਹੋਰ ਜੀ, ਇੱਕ ਲਾਲਚੀ ਨਹੀਂ ਬੈਠੀ ਹੈ, ਇਹ ਆਪਣਾ ਗੋਖੀ ਤੋਂ ਆਈ ਹੋਈ ਉੱਥੇ, ਮਤਲਬ ਕਿਲ੍ਹਾ ਰਾਏਪੁਰ ਤੋਂ ਆਈ ਹੋਈ ਜੀ। ਇੱਕ ਬੈਠੀ ਹੋਈ ਹੈ ਹੋਰ ਸ਼ਾਹੀ, ਇਹ ਪੁੰਨੂ ਵਾਲੀ ਨਿਕਲੀ ਹੋਈ ਸ਼ਾਹੀ ਜੀ, ਇਹ ਕਦੇ ਕਦੇ ਵੱਜਦੇ ਜੀ ਇਹ। ਮਤਲਬ ਇਹ ਸਭ ਤੋਂ ਪਹਿਲਾਂ ਤਾਂ ਦੇਖੋ ਜੀ, ਆਹ ਅੱਧਾ ਪੂੰਝਾ ਚਿੱਟਾ ਜੀ ਅਤੇ ਅੱਧਾ ਪੂੰਝਾ ਕਾਲਾ ਜੀ ਇਹਦਾ। ਉਸ ਤੋਂ ਬਾਅਦ ਜਿਹੜੇ ਛਿੰਬ ਹੈ ਇਹਦੇ ਥੋੜ੍ਹੇ ਥੋੜ੍ਹੇ ਅੱਗੇ ਵੀ ਮਾਰੇ ਹੋਏ ਆ, ਧੋਣ ਦੇ ਪਿੱਛੇ ਵੀ ਸ਼ਾਖ ਹੀ ਨਿਕਲ ਗਈ ਹੈ ਕਦੇ ਸ਼ਾਖ ਆ ਕੋਈ ਨਿਕਲ ਗਈ ਉੜਾਈ ਆ ਤੁਸੀਂ ਕਬੂਤਰ ਜਿਹੜਾ ਗਾਂ ਇਹਦਾ ਕੋਈ ਬੱਚਾ ਸ਼ਾਖ ਨਿਕਲਿਆ ਉੜਾਈ ਕਲੀ ਦੀ ਪੱਠੀ ਹੈ, ਕਲੀ ਦੀ ਪੱਠੀ ਹੈ ਰੱਖ ਲਈ ਤੁਸੀਂ, ਮਤਲਬ ਉੜਾਈ ਨੀ ਚੰਗੀ ਕਰਕੇ ਠੀਕ ਹੈ। ਇਹਦਾ ਬਾਪ ਰੱਤਾ ਸੀ ਜੀ, ਜਿਹੜੀ ਬਗਲ ਵਾਲੀ ਦਾ ਪੁੱਤ ਸੀ ਜੀ, ਤੇ ਹੋਰ ਖਾਸ ਕਬੂਤਰੀ ਆ ਜਿਹੜੀ ਇਹਨਾਂ ਨੇ ਬਾਜੀ ਵੀ ਛੱਡੀ ਆ। ਬਾਜੀ ਪਹਿਲਾਂ ਤਾਂ ਬਾਜੀ ਦੱਸੋ ਜੀ ਕਿੱਥੇ ਛੱਡੀ ਸੀ ਤੁਸੀਂ? ਇਹ ਆਪਣਾ ਕਿਹੜਾ ਪਿੰਡ ਆ? ਬੜਾ ਸਮਾਣਾ, ਬੜਾ ਬੜਾ ਸਮਾਣਾ, ਉੱਥੇ ਛੱਡੀ ਸੀ ਤੁਸੀਂ? ਹਾਂਜੀ, 24,000 ਰੁਪਏ ਪੱਖਾ ਜਿੱਤੀ ਸੀ ਫਸਟ ਰਹੀ, 24,000 ਰੁਪਇਆ ਦੇ ਨਾਲ ਪੱਖਾ। ਹਾਂਜੀ ਠੀਕ ਹੈ ਜੀ, ਇਕੱਲੀ ਰਹਿ ਗਈ ਸੀ ਉਹ? ਨਹੀਂ ਸੀ ਇਕੱਲੀ। ਠੀਕ ਹੈ ਜੀ, ਕਿਹੜੀ ਨਸਲ 'ਚੋਂ ਇਹ? ਇਹ ਉਹੀ ਚੀਨਿਆਂ 'ਚੋਂ? ਚੀਨਿਆਂ 'ਚ? ਹਾਂਜੀ ਠੀਕ ਹੈ ਬਾਈ, ਕਾਫੀ ਹੈ। ਹਾਂਜੀ ਲਓ ਜੀ, ਆਹ ਫਿਰ ਮੋਤੀ 'ਚੋਂ ਆ ਗਏ, ਅਤੇ ਉਸ ਤੋਂ ਬਾਅਦ ਫਿਰ ਤੁਸੀਂ ਇਹ ਬੱਚਿਆਂ 'ਚ ਪਾਤੀ? ਹਾਂਜੀ, ਇਹ ਵੀ ਅੱਗੇ ਬੱਚੇ ਨੇ ਆਪਦੇ ਵਰਗੇ ਕਾਲੇ ਚੀਨੇ ਕੱਢੇ ਜਾਂ ਚਿੱਟੇ ਵੀ ਕੱਢ ਦਿੰਦੇ ਆ? ਨਹੀਂ, ਕਾਲੇ ਚੀਨੇ ਵੀ ਕੱਢ ਦਿੰਦੇ ਜੀ, ਕਾਲੇ ਚੀਨੇ। ਹਾਂਜੀ, ਲਾਲ ਚੀਨੇ ਵੀ ਕੱਢ ਦਿੰਦੇ, ਲਾਲ ਚੀਨੇ ਵੀ ਕੱਢ ਦਿੰਦੇ। ਓਕੇ ਜੀ, ਓਕੇ ਜੀ, ਇਹ ਇਹਨਾਂ ਦੀਆਂ ਸੀ ਜੀ ਮਾਦੀਆਂ। ਇੱਕ ਹੋਰ ਬੈਠੀ ਹੈ ਪਰਲੇ ਪਾਸੇ ਕਬੂਤਰੀ, ਪਿਓਰ ਹਜ਼ਾਰ ਵਾਲੀ ਜਿੱਤੀ ਹੋਈ ਹੈ। ਲਓ ਜੀ, ਅੱਜ ਇੱਕ ਹੋਰ ਵੀਰ ਕੋਲੇ ਨਸਲਾਂ ਸਾਰੀਆਂ ਹੀ ਹੈ ਹਜ਼ਾਰ ਵਾਲੀ, ਦਿਖਾਈਏ ਤੁਹਾਨੂੰ ਹਜ਼ਾਰ ਵਾਲੀ ਫਿੱਕੀ ਲਾਲ ਚੀਨੀ ਹੈ ਜੀ। ਬੜੀ ਧੀ ਹੈ ਇਹ ਆਪਣੇ ਕੋਲ, ਕਿਵੇਂ ਬਣੇ ਹਜ਼ਾਰ ਵਾਲੇ? ਹਜ਼ਾਰ ਵਾਲੀ ਜੀ ਸਿੱਧੀ ਧੀ ਬੈਠੀ ਜੀ ਸੋਨੂੰ ਰੰਗੀਆਂ ਕੋਲ, ਮੰਦਰਵਾੜੀ ਜੀ ਜੀ। ਹਾਂਜੀ, ਜਿਹੜੀ ਮੰਨ ਲਈ ਸੀ ਉਹਨੇ, ਤੁਸੀਂ ਗਾਂ ਉਹਨਾਂ ਤੋਂ ਲੈ ਕੇ? ਉਹਦੀ ਪੱਠੀ ਹੈ ਜੀ, ਉਹਦੀ ਪੱਠੀ ਆ। ਇਹ ਵੀ ਤੁਸੀਂ ਉਡਾਈ ਜਾਂ ਬੱਚਿਆਂ ਨੂੰ? ਬੱਚਿਆਂ ਨੂੰ ਉਸ ਤੋਂ ਲੈ ਕੇ ਬੱਚਿਆਂ ਨੂੰ ਰੱਖ ਲਈ? ਠੀਕ ਹੈ ਜੀ, ਇਹਦੇ ਬੱਚੇ ਉਡਾਏ ਹੋਣਗੇ ਤੁਸੀਂ? ਹਾਂਜੀ, ਬਹੁਤ ਵਧੀਆ ਹੋਣਗੇ। ਠੀਕ ਹੈ ਜੀ, ਇਹਨਾਂ ਦਾ ਜਿਹੜਾ ਤਾਂ ਅੱਗੇ ਹਜ਼ਾਰ ਵਾਲਿਆਂ ਦਾ, ਕਿਹੜੇ ਕਬੂਤਰਾਂ ਨਾਲ ਲਾਇਆ ਤੁਸੀਂ? ਮੈਂ ਤਾਂ ਜੀ ਮੀਰਾ ਵਾਲੇ ਭਾਈ, ਮੀਰਾ ਵਾਲਿਆਂ ਵਿੱਚ ਪੁੰਨੂ ਵੀ ਪਾ ਦਿੰਦੇ, ਪੁੰਨੂ ਵਾਲਿਆਂ ਨੇ ਵੀ ਲਾ ਦਿੰਦੇ। ਠੀਕ ਹੈ ਜੀ, ਲਓ ਜੀ ਆਹ ਕਬੂਤਰੀ ਵੇਖੋ, ਸਾਡੇ ਇੱਧਰ ਇਲਾਕੇ ਚਿੱਟੇ ਵੀ ਕੱਢ ਦਿੰਦੇ ਆ ਹਜ਼ਾਰ ਵਾਲੇ, ਬਿਲਕੁਲ ਚੁੱਟ ਸਿਰ ਤੇ ਮਾੜੇ ਜਿਹੇ ਆਉਂਦੇ, ਚਿੱਟੇ ਵੀ ਹੁੰਦੇ ਆ। ਇਹ ਹੁਣ ਝਾੜ ਕੇ ਪਰਸਰ ਹੋ ਗਈ ਆ ਜਿਹੜੀ, ਆ ਛੇਵੀਂ ਰਹੂਗੀ ਇਹਦੀ ਜਾਂ ਚਿੱਟੀ ਹੋ ਜਾਊਗੀ? ਇਹ ਵੀ ਰਹੂਗੀ, ਠੀਕ ਹੈ, ਵੱਡੀ ਹੋ ਗਈ। ਇਹ ਮੀਰਾ ਬਾਈ, ਹਾਂ ਮੀਰਾ ਵਾਲਾ ਵੀ ਜ਼ਰੂਰ ਦਿਖਾਓ ਜੀ। ਲਓ ਜੀ, ਅੱਜ ਤੁਹਾਨੂੰ ਦਿਖਾਉਂਦੇ ਹਾਂ ਮੀਰਾ ਵਾਲਾ, ਜਿਵੇਂ ਕਿ ਉਹਨਾਂ ਨੇ ਇੱਕ ਖਾਸ ਦੱਸੀ ਸੀ ਮੀਰਾ ਵਾਲੇ ਦੀਆਂ ਅੱਖਾਂ ਦੇਖੋ ਜੀ, ਇਹ ਨੇ ਜੀ ਪਿਓਰ ਮੀਰਾ ਵਾਲੇ, ਜਿਹੜੀ ਅੱਖ ਦੇ ਉੱਪਰ ਲਾਲੀ, ਅੱਖ ਦੇ ਉੱਪਰ ਲਾਲੀ ਮੀਰਾ ਵਾਲਾ ਪਛਾਣਿਆ ਜਾਂਦਾ ਜੀ। ਲਾਲੀ ਨਾਲ ਦੀ ਜਿਹੜੀ ਉਹਦੀ ਚੁੰਝ ਹੋਊਗੀ ਜੀ, ਆਹ ਤੁਸੀਂ ਇਹਦੀ ਚੁੰਝ ਦੇਖ ਰਹੇ ਹੋ, ਜਿਹੜੀ ਅੱਖ 'ਤੇ ਲਾਲੀ ਹੋਊਗੀ ਉਹੀ ਚੁੰਝ ਹੋਊਗੀ, ਅਤੇ ਸਿਰ ਦੇ ਵਿੱਚ ਜਿਵੇਂ ਆਪਾਂ ਥਮਜਾ ਪਾਲਾ ਪ੍ਰੈਸ ਕਰਦੇ ਹਾਂ, ਆਹ ਸਿਰ ਪ੍ਰੈਸ ਹੁੰਦਾ ਇਹਦਾ, ਗੁਲਾਈ 'ਚ ਨਹੀਂ ਹੁੰਦਾ ਜੀ। ਦੇਖੋ ਇਹਦੀ ਮੀਰਾ ਵਾਲਿਆਂ ਦੀ ਖਾਸ ਨਿਸ਼ਾਨੀ ਹੈ ਜੀ, ਜਿਹੜਾ ਸਿਰ ਹੈ ਸਿਰ 'ਚ ਟੋਆ ਹੋਊਗਾ ਜੀ। ਇਹ ਸ਼ਾਖੀ ਹੈ ਜੀ, ਜ਼ਿਆਦਾ ਤੀਰ ਕੱਢਦੇ ਨਹੀਂ, ਸ਼ਾਖੇ ਵੀ ਤੀਰ ਵੀ ਕੱਢਦੇ ਆ ਸ਼ਾਖੇ, ਅਤੇ ਖੱਟੀ ਅੱਖ ਦਾ ਵੀ ਕੋਈ ਕੱਢ ਦਿੰਦੇ? ਨਹੀਂ, ਖੱਟੀ ਦਾ ਕਦੇ ਨਹੀਂ ਕੱਢਿਆ ਤੁਹਾਡੇ ਕੋਲ। ਇਹ ਨਸਲ ਆਪਣੇ ਕੋਲ ਕਿੱਥੋਂ ਅਤੇ ਕਿਵੇਂ ਆਈ ਜੀ? ਇਹ ਜੋਨੀ ਕੋਲ ਆਈ, ਜੋਨੀ ਰੱਥੜੀਆਂ ਕੋਲ। ਜੋਨੀ ਰੱਥੜੀਆਂ, ਕਿਉਂਕਿ ਉਹਨਾਂ ਦਾ ਮੀਰ ਆਪਦੇ ਨਾਲ ਪਿੰਡ। ਠੀਕ ਹੈ ਜੀ, ਅਤੇ ਇਹ ਨੀਵੇਂ ਉੱਡਦੇ ਅਧਿਕਾਰੀ ਤਿੱਕਰ ਉੱਡਦੇ ਆ? ਠੀਕ ਹੈ। ਲਓ ਜੀ ਆ ਪਿਓਰ ਮੀਰਾ ਵਾਲੇ ਅੱਖਾਂ ਦੇਖੋ। ਅੱਜ ਕੋਈ ਵੀ ਅਸੀਂ ਕਮੀ ਖਿਡਾਰੀ ਵੀਰਾਂ ਦੀ ਜਿਹੜੀ ਸਾਨੂੰ ਕਮੈਂਟ ਕਰ ਦਿੰਦੇ, ਬਾਈ ਜੀ ਤੁਸੀਂ ਅੱਖਾਂ ਚੁੰਝ
ਪੰਜੇ ਵੀ ਵਿਖਾ ਦਿੰਦੇ ਜੀ ਲੋ ਲੱਗਦੇ ਹੱਥ ਅਸੀਂ ਨੌਂਦਰਾਂ ਵੀ ਇਹਨਾਂ ਦੀਆਂ ਹਾਂਜੀ ਹਾਂ ਇਹਨਾਂ ਦੀ ਜਿਹੜੀ ਮੌਜ ਹੈ ਇੱਕ ਚੀਜ਼ ਹੋਰ ਹੈ ਜੀ ਗਿੱਟਿਆਂ ਤੋਂ ਆਉਂਦੀ ਹੈ ਦੇਖੋ ਇੱਧਰ ਪਿੱਛੇ ਲਓ ਜੀ ਆਹ ਪਿਓਰ ਮੀਰਾ ਵਾਲਾ ਇਹ ਵਾਕਈ ਪਿਓਰ ਮੀਰਾ ਵਾਲਾ ਜੀ ਇਹ 'ਚ ਕੋਈ ਰਹਿ ਨਹੀਂ ਦੁਬਾਰ ਤੋਂ ਫਿਰ ਤੁਹਾਨੂੰ ਚੰਗੀ ਤਰ੍ਹਾਂ ਦਿਖਾਉਂਦੇ ਹਾਂ ਜੀ ਕਬੂਤਰ ਥੋੜ੍ਹਾ ਛੱਡ ਕੇ ਵੀ ਦਿਖਾਈਏ ਜੀ ਆਹ ਛਤਰੀ 'ਤੇ ਛਤਰੀ ਵਾਲੇ ਕਬੂਤਰ ਉੱਤੇ ਭੇਜੋ ਜੀ ਥੋੜ੍ਹੀ ਆਪਾਂ ਇਹਦੀ ਅਲੱਗ ਤੋਂ ਮੂਵੀ ਬਣਾਉਂਦੇ ਹਾਂ ਲਓ ਜੀ ਬਸ ਬਹੁਤ ਹੈ ਜੀ ਬਹੁਤ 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 ਇਹ ਆਹ ਲਓ ਜੀ ਮੀਰਾ ਵਾਲਾ ਦੇਖ ਰੇਖ ਦੇਖੋ ਜੀ ਸਾਰੇ ਕਬੂਤਰਾਂ 'ਚੋਂ ਜਿਹਦੀ ਅੱਖ ਹੈ ਅੱਖ ਵੱਖਰੀ ਨਜ਼ਰ ਆਊਗੀ ਜੀ ਤੁਹਾਨੂੰ ਸਿਰ ਦੇ ਵਿੱਚ ਟੋਆ ਚੀਨੀ ਦਾ ਦੇਖੋ ਸਿਰ ਗੋਲ ਹੈ ਪੂਰੇ ਕਬੂਤਰੀ ਬੈਠੀ ਹੈ ਸਿਰ ਗੋਲ ਹੈ ਅਤੇ ਇਸ ਦਾ ਦੇਖੋ ਜੀ ਤੁਸੀਂ ਮੌਜ ਦੇਖੋ ਪਿੱਛੇ ਲਮਕਦੀ ਹੋਈ ਗਿੱਟਿਆਂ ਦੇ ਪਿੱਛੇ ਮੌਜ ਲਮਕਦੀ ਹੈ ਇਹ ਹੈ ਜੀ ਪਿਓਰ ਮੀਰਾ ਵਾਲੇ ਬਹੁਤ ਵਧੀਆ ਸਟਾਰ ਪਲੇਅਰ ਮੀਰਾ ਮਲੋਟ ਏਰੀਏ ਦਾ ਇਹ ਸਨ ਜੀ ਇਹਨਾਂ ਦੀਆਂ ਮਾਦੀਆਂ ਅਤੇ ਹੁਣ ਆਪਾਂ ਉੱਡਣ ਵਾਲੇ ਕਬੂਤਰਾਂ ਦੇ ਇਹਨਾਂ ਦੇ ਦਰਸ਼ਨ ਕਰਾਉਂਦੇ ਹਾਂ ਜੀ ਆਓ ਜੀ ਸੁੱਖਾ ਜੀ ਆਓ ਜੀ ਹੁਣ ਦਿਖਾਉਂਦੇ ਹਾਂ ਜੀ ਤੁਹਾਨੂੰ ਉੱਡਣ ਵਾਲੇ ਇੱਧਰ ਸੀ ਇਹਨਾਂ ਦੇ ਜੋੜੇ ਆਹ ਗੇਟ ਬੰਦ ਕਰ ਦਿਓ ਜੀ ਆਓ ਬੱਚੇ ਪਰ ਸਰ ਕੀਤੇ ਹੋਏ ਆਪਣੇ ਸਾਰੇ ਅੱਡੇ ਲੱਗੇ ਹੋਏ ਆ ਦੋ ਚਾਰ ਵਿੱਚ ਵੱਡੀਆਂ ਵੀ ਛੱਡੀਆਂ ਹੋਈਆਂ ਨੇ ਜੀ ਇੱਕ ਇਹਦੇ ਵਿੱਚ ਆ ਰੱਤਾ ਬੈਠਾ ਹੋਇਆ ਇੱਧਰ ਅਖੀਰ ਤੇ ਇਹ ਬਿਲਗਾ ਜਿਹੜੀ ਜਿੱਤੀ ਸੀ ਆਪਣੀ ਸਗੀ ਭੈਣ ਜੀ ਜੀ ਪੂਰਾ ਜੂਮ ਚੱਲਣ ਦਿਓ ਜੀ ਕਬੂਤਰਾਂ ਦੇ ਉੱਤੇ ਕਿਉਂਕਿ ਪਹਿਲਾਂ ਤਾਂ ਖੁੱਡਿਆਂ ਦੀ ਸਫਾਈ ਦੇਖੋ ਜੀ ਸਭ ਤੋਂ ਪਿਆਰੇ ਅੱਜ ਤੱਕ ਦੇ ਸਾਡੀ ਇੰਟਰਵਿਊ ਦੇ ਜੋ ਇਹਨਾਂ ਦੇ ਪਿਜ਼ਨ ਦੇ ਘਰ ਕਹਿ ਦਈਏ ਜੀ ਖੁੱਡੇ ਤਾਂ ਚਲੋ ਆਪਾਂ ਕਹਿੰਦੇ ਹੀ ਹੈ ਜਿਵੇਂ ਬਾਈ ਦੀ ਆਪਦੇ ਘਰ ਦੀ ਪੂਰੀ ਸਫਾਈ ਰੱਖੀ ਹੋਈ ਹੈ ਚੰਡੀਗੜ੍ਹ ਸ਼ਹਿਰ ਦੇ ਵਿੱਚ ਅਤੇ ਉਵੇਂ ਸਫਾਈ ਦੇਖੋ ਜੀ ਤੁਸੀਂ ਕਬੂਤਰਾਂ ਦੇ ਜਿਹੜੀਆਂ ਨੌਂਦਰਾਂ ਬੜੀਆਂ ਸਾਫ਼ ਹੈ ਜੀ ਬਹੁਤ ਸੋਹਣੀਆਂ ਅੰਦਰ ਫੱਟੀਆਂ ਲਾਈਆਂ ਹੋਈਆਂ ਇਹਨਾਂ ਨੇ ਰੰਗ ਕੀਤੇ ਜੀ ਬੜੇ ਵਧੀਆ ਲਾ ਕੇ ਬੰਦ ਕੀਤੇ ਹੋਏ ਕੱਢਣੇ ਚਾਲੂ ਕਰਤੇ ਬਾਹਰ ਜਾਲ ਤੇ ਜਿੰਨੇ ਕੁ ਬੈਠੇ ਠੀਕ ਹੈ ਪੂਰੀ ਜੂਮ ਕਰਕੇ ਆਉਣ ਦਿਓ ਜੀ ਇਹਨਾਂ ਦੀ ਵੀਡੀਓ ਇਹਨਾਂ ਦੇ ਵਿੱਚ ਕੋਈ ਛੱਡਿਆ ਹੋਇਆ ਕਬੂਤਰ ਆਪਣਾ ਸਾਰੀ ਐਤਕੀ ਦੇ ਕੋਈ ਵੀ ਇੱਥੋਂ ਬਾਜੀ ਨਹੀਂ ਛੱਡਿਆ ਫਿਰ ਮੀਰਾ ਵਾਲੇ ਚੋਂ ਬੈਠਾ ਹਾਂਜੀ ਹਾਂਜੀ ਇਹ ਮੀਰਾ ਵਾਲੇ ਥੋੜ੍ਹੀ ਜਿਹੀ ਮੁੱਠੀ ਹੋ ਚੁੱਕਾ ਜਾਂ ਮੀਰਾ ਵਾਲਾ ਸ਼ਾਹ ਲਓ ਜੀ ਆਪ ਦੂਜਾ ਕੈਮਰਾਮੈਨ ਜੀ ਦੂਜਾ ਕਬੂਤਰ ਵਿਖਾਓ ਫਿਰ ਮੀਰਾ ਵਾਲਾ ਆਹ ਬੈਠਾ ਦੂਜੇ ਨੰਬਰ 'ਤੇ ਦੇਖੋ ਤੁਸੀਂ ਇਹਦੀ ਚੁੰਝ ਅਤੇ ਅੱਖ ਫਿਰ ਦੇਖੋ ਜੀ ਅਤੇ ਆਹ ਹੁਣ ਪਹਿਲੇ ਨੰਬਰ 'ਤੇ ਆ ਗਿਆ ਜੀ ਆਹ ਮੀਰਾ ਵਾਲਾ ਦੇਖੋ ਤੁਸੀਂ ਇਹਦੀ ਮੈਨੂੰ ਅੱਜ ਨਿਸ਼ਾਨੀ ਦੱਸ ਦਈਏ ਚੁੰਝ ਦੇਖੋ ਜੀ ਇਹਦੀ ਅਤੇ ਅੱਖ ਦਾ ਜਿਹੜਾ ਉੱਪਰਲਾ ਮਾਸ ਵਾਲਾ ਟੁਕੜਾ ਜਿਹਨੂੰ ਆਪਾਂ ਉੱਪਰਲੀ
ਇੱਕੋ ਹੀ ਚੱਕਰ ਇਹਦਾ ਇੱਕੋ ਹੀ ਰੰਗ ਮਿਲ ਗਿਆ ਜੀ ਤੁਹਾਨੂੰ ਜਿਵੇਂ ਆਪਾਂ ਕੋਈ ਪਾਲਿਸ਼ ਕੀਤੀ ਹੁੰਦੀ ਹੈ ਜੋ ਜਿਸ ਤਰ੍ਹਾਂ ਮਿਲੂਗੀ ਤੁਹਾਨੂੰ ਅਤੇ ਸਿਰ ਦੇਖੋ ਜੀ ਇਹਦਾ ਸਿਰ ਦੇ ਵਿੱਚ ਉਹ ਹੀ ਤੋਆ ਮਤਲਬ ਜੀ ਇਹਨੇ ਮੀਰਾ ਬੜੇ ਸਾਰੀ ਇੱਧਰ ਘੁਮਾਓ ਜੀ ਇੱਕ ਉਹ ਚੀਨੀ ਬੈਠੀ ਹੋਈ ਹੈ ਰੋਜੀ ਚੀਨੀ ਰੋਜੀ ਚੀਨੀ ਦੇਖੋ ਜੀ ਕਾਫੀ ਨਸਲਾਂ ਵੀਰ ਕੋਲੇ ਪੰਜਾਬ ਦੀਆਂ ਜੋ ਮਸ਼ਹੂਰ ਖਿਡਾਰੀ ਹੋਏ ਸੀ ਕਰੀਬ ਕਰੀਬ 75% ਨਸਲ ਵੀਰ ਕੋਲੇ ਧੰਨੇ ਵਾਲੇ ਨਹੀਂ ਦੇਸੇ ਤੁਹਾਡੇ ਬਣੇ ਹੈਗੇ ਇਹਨਾਂ ਛਾ ਧੰਨੇ ਵਾਲਾ ਚਲੋ ਮਤਲਬ ਕਿ ਜ਼ਿਆਦਾ ਨਸਲਾਂ ਇਹਨਾਂ ਕੋਲੇ ਤੁਹਾਨੂੰ ਪਹਿਲਾਂ ਜਾਣਕਾਰੀ ਦੇ ਦਿੱਤੀ ਆ ਅਤੇ ਪੰਜਾਬ ਦੀਆਂ 75-80% ਜਿਹੜੀਆਂ ਨਸਲਾਂ ਵੀਰ ਕੋਲੇ ਇਸ ਟਾਈਮ ਮੌਜੂਦ ਹੈ ਲਓ ਜੀ ਦੇਖੋ ਖੂਬਸੂਰਤ ਨਜ਼ਾਰਾ ਸਿੱਖੇ ਵੀਰ ਦੇ ਰੋਕੇ ਦਾ ਨਾ ਇੱਕ ਚੀਜ਼ ਹੋਰ ਹੈ ਜੀ ਜਿਹੜੇ ਆਪਾਂ ਹਾਂ ਹੁਣ ਖੁੱਡੇ ਦੇ ਵਿਚਾਲੇ ਇਹਨਾਂ ਨੇ ਜਾਲ ਬਣਾਇਆ ਹੋਇਆ ਇਹ ਗਰਮੀ ਵਾਸਤੇ ਬਣਾਇਆ ਜੀ ਤੁਸੀਂ ਸਰਦੀ ਵਾਸਤੇ ਇਹ ਸਰਦੀ ਵਾਸਤੇ ਇੱਧਰ ਜੋ ਪਹਿਲਾਂ ਆਪਾਂ ਉੱਧਰ ਜੋੜਿਆਂ ਵਾਲੇ ਵੇਖੇ ਉਹ ਗਰਮੀ ਵਾਸਤੇ ਮੌਜਾਂ ਮਾਰਦੇ ਹੋਏ ਕਬੂਤਰ ਸੁੱਖੇ ਵੀਰ ਚੰਡੀਗੜ੍ਹੀਏ ਦੇ ਥੋੜਾ ਵੀਰ ਹੋਊ ਵਿੱਚ ਤੂੰ ਬੜਾ ਹਰਾ ਹੋ ਜਾਂਦੇ ਹੋ ਵੀਰ ਤੁਸੀਂ ਜਾਂਦੇ ਹੋ ਚੱਲ ਚੱਲ ਇੱਧਰ ਇਹਨਾਂ ਦਾ ਵੀ ਚੱਕੋ ਜੀ ਵਿੱਚ ਫਿਰ ਜਾਓ ਜਾਓ ਚੱਲ ਜਾਓ ਚੱਲ ਜਾਓ ਨਾਲ ਦੱਸੀਏ ਜੀ ਕੀ ਨਾਂ ਦੱਸੋ ਜੀ ਮਾੜਾ ਆਪਣੇ ਵੀਰ ਜਿਹੜਾ ਚੇਲਾ ਆਪਣਾ ਅਤੇ ਠਾਈ ਹੈ ਜੀ ਨਾਨੂ ਮਾਜਰਾ ਸੰਭਾਲ ਕੇ ਕੋਲ
ਪੂਰਾ ਪਤਾ ਤੁਹਾਨੂੰ ਕਿਹੜਾ ਜੋੜ ਕਿਹੜੇ ਨਾਲ ਲਾਉਣਾ ਹੈ, ਕਿੰਨੇ ਟਾਈਮ ਤੇ ਦਾਣੇ ਪਾਉਣੇ ਆ? ਦਾਣਾ ਪਾਣੀ ਸਾਰਾ ਮੈਂ ਹੀ ਦੇ ਦਾਣਾ ਪਾਣੀ ਤੁਸੀਂ ਪਾਉਣਾ? ਬਾਜੀਆਂ ਤੇ ਵੀ ਜਾਂਦੇ ਹੋ ਨਾਲ? ਘਰੇ ਸੰਭਾਲਦੇ ਸਰ? ਜਿਹੜਾ ਘਰ ਦੀ ਦੇਖ ਰੇਖ ਕਬੂਤਰਾਂ ਦੀ ਕਰਨੀ ਹੈ ਤੁਸੀਂ ਕਰਨੀ ਹੈ, ਦਵਾਈ ਦਾ ਪਾ ਦੋ ਦੇਣਾ? ਠੀਕ ਹੈ। ਉਹ ਇਹ ਆ ਜੀ ਸੁੱਖੇ ਵੀਰ ਦੇ ਜੋ ਆਪਣੇ ਘਰੇ ਕਬੂਤਰ ਸੰਭਾਲਦੇ ਆ, ਕੀ ਨਾਮ ਦੱਸਿਆ ਜੀ? ਸਨੀ। ਸਨੀ ਚੰਡੀਗੜ੍ਹ ਤੋਂ? ਹਾਂਜੀ ਚੰਡੀਗੜ੍ਹ ਤੋਂ ਹੀ ਹੈ ਜੀ, ਸੰਭਾਲਦੇ ਆ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ ਕੰਮ ਕਰ ਰਹੇ ਹੋ ਸੁੱਖੇ ਵੀਰ ਦਾ, ਇਹੋ ਜਿਹਾ ਸੁਭਾਅ ਸੁੱਖੇ ਵੀਰ ਦਾ। ਕਦੇ ਕੋਈ ਕਬੂਤਰ ਟਾਈਮ ਤੇ ਦਾਣੇ ਨਾ ਪਾਏ ਹੁਣ ਤਾਂ ਲੜ ਵੀ ਪੈਂਦੇ ਆ? ਉਹ ਜਿਵੇਂ ਅੱਜ ਠੰਡਾ ਸੁਭਾਅ ਵੇਖਿਆ ਉਵੇਂ ਰਹਿੰਦੇ ਆ? ਨਹੀਂ ਜੀ, ਦਾਣੇ ਪਾਣੀ ਦੇ ਟਾਈਮ ਤੇ ਪਾਣੀ ਪੈਂਦੇ, ਪਾਣੀ ਪੈਂਦੇ ਵੀ ਹੋ ਜਾਂਦਾ। ਨਹੀਂ ਫਿਰ ਫੋਨ ਫਾਨ ਆਉਂਦਾ ਹੋਣਾ ਵੀ ਪਾਏ ਨਹੀਂ ਅੱਜ? ਪਾਣੀ ਪੈਂਦੇ ਜੀ, ਕੰਮ ਛੱਡ ਕੇ ਕੰਮ ਕਰਨਾ ਹੀ ਪੈਂਦਾ, ਕੰਮ ਕਰਨਾ ਪੈਂਦਾ ਕਿਉਂਕਿ ਸਪੈਸ਼ਲ ਤੋਂ ਲੱਗਾ ਵੀ ਕਬੂਤਰ। ਠੀਕ ਹੈ ਜੀ, ਖੁਸ਼ੀ ਹੋ ਗਈ ਸਰ। ਨਾਲ ਹੀ ਦੱਸ ਦਈਏ ਕਿ ਸੁੱਖੇ ਵੀਰ ਦੇ ਚੇਲੇ, ਕੀ ਨਾਂ ਜੀ ਆਪਣਾ? ਸਤਾਰਾਂ ਚ ਬਾਜੀਆਂ ਛੱਡੀਆਂ ਜਾਂ ਐਤਕੀ ਤਿਆਰੀ ਕਰ ਰਹੇ ਹੋ? ਐਤਕੀ ਛੱਡਾਂਗੇ, ਪਿਛਲੇ ਸਾਲ ਫਰਵਰੀ ਚ ਧਾਰੇ ਸੀਗੇ, ਕਬੂਤਰ ਬਚੇ ਬੁਚੇ ਬਣੇ ਨੀ ਸੀਗੇ, ਇਸ ਵਾਰ ਸਾਰੇ ਬਣਾਏ ਹੋਏ, ਸਾਰੇ ਕਬੂਤਰ ਬਣਾਏ। ਕਿੰਨੀ ਦੂਰੀ ਹੈ ਤੁਹਾਡੇ ਪਿੰਡ ਦੀ ਤੇ ਇਹਦੇ ਵੀਰ ਦੇ ਪਿੰਡ ਦੀ? ਹੋਊਗੀ ਤਕਰੀਬਨ 20 ਕਿਲੋਮੀਟਰ। 20 ਕਿਲੋਮੀਟਰ? ਕਿੰਨੇ ਚਿਰ ਬਾਅਦ ਗੇੜਾ ਮਾਰਦੇ ਹੋ ਇਹਨਾਂ ਕੋਲ? ਮਾਰੀ ਜਾਂਦੇ ਹਫ਼ਤੇ ਖੰਡ ਬਾਅਦ ਆਈ, ਹਫ਼ਤੇ ਖੰਡ ਬਾਅਦ ਆ ਜਾਂਦੇ। ਕੀ ਕੁਆਲਿਟੀ ਦੇਖੀ ਤੁਸੀਂ ਵੀਰ 'ਚ ਜੋ ਇਹਨਾਂ ਨੂੰ ਗੁਰੂ ਧਾਰੇ? ਬਾਰੀ ਬੰਦ ਅਸੀਂ ਦੇਖਿਆ ਜੀ, ਬੰਦ ਨਾਂ ਨੂੰ ਹੈਗਾ ਜੀ ਉਸਤਾਦ ਦਾ ਸਾਡੇ ਦਾ, ਵੀ ਵਧੀਆ ਬੰਦਾ ਜੀ, ਆਪਾਂ ਨੂੰ ਵਧੀਆ ਬੰਦਾ ਚਾਹੀਦਾ ਜੀ, ਘਰ ਪਰਿਵਾਰ ਵਾਲਾ ਜਿਹੜਾ ਬੰਦਾ ਅੰਦਰ ਵੀ ਘਰ ਪਰਿਵਾਰ ਬਿਠਾਲਾ ਵਿੱਚ। ਇਹ ਚੀਜ਼ ਦੇਖ ਕੇ ਜਦੋਂ ਆਪਾਂ ਕਿਸੇ ਨੂੰ ਗੁਰੂ ਬਣਾਉਂਦੇ ਤਾਂ ਇੱਕ ਪਿਓ ਪੁੱਤ ਵਾਲਾ ਰਿਸ਼ਤਾ ਬਣਦਾ, ਤਾਂ ਗੁਰੂ ਨੇ ਵੀ ਘਰ ਆਉਣਾ, ਚੇਲੇ ਨੇ ਵੀ ਆਉਣਾ, ਇਸ ਕਰਕੇ ਫੈਮਿਲੀ ਰਿਲੇਸ਼ਨ ਜ਼ਰੂਰ ਚਾਹੀਦਾ ਤੁਹਾਡੀ। ਬਹੁਤ ਵਧੀਆ ਗੱਲ ਹੈ। ਅਤੇ ਨਾਲ ਨੇ ਵੀਰ ਦੇ ਫਰੈਂਡ, ਹਾਂਜੀ ਇੱਧਰ, ਕੀ ਨਾਂ ਜੀ ਆਪਣਾ? ਰਾਜੇਸ਼ ਕੁਮਾਰ ਪਾਲੀ। ਤੁਸੀਂ ਵੀ ਇਹ ਜਿਹੜੇ ਮਲਵਈ ਕਬੂਤਰ ਇਹਨਾਂ ਦਾ ਸ਼ੌਕ ਰੱਖਦੇ ਹੋ? ਹਾਂਜੀ ਇਹੀ ਸ਼ੌਕ ਰੱਖਦੇ ਹਾਂ। ਕਿੰਨਾ ਚਿਰ ਹੋ ਗਿਆ ਤੁਹਾਨੂੰ ਕਬੂਤਰ ਰੱਖਿਆ ਨੂੰ? ਕਬੂਤਰ ਰੱਖਿਆ ਨੂੰ ਤਾਂ ਜੀ ਮੈਨੂੰ ਬਹੁਤ ਦੇਰ ਹੋ ਗਈ, ਸਾਡੇ ਦਾਦੇ ਨਾਨੇ ਤੋਂ ਚਰਮਾ ਸਭ ਨੇ ਕਬੂਤਰ ਰੱਖੇ। ਤੁਸੀਂ ਵੀ ਵੀਰ ਵਾਲੇ ਕਬੂਤਰ ਰੱਖੇ ਆ ਜਾਂ ਆਪਦੇ ਕੋਈ ਅਲੱਗ ਆ? ਤੁਹਾਡੇ ਸੁੱਖੇ ਵਾਲੇ ਕਬੂਤਰ ਹੈ ਜੀ? ਸੁੱਖੇ ਵਾਲੇ ਕਬੂਤਰ ਆ, ਰਾਈ ਰੂਈ ਸਾਰੀ ਇੱਥੇ ਹੁੰਦੇ, ਬੱਚੇ ਬੁੱਚੇ ਪੜ੍ਹਾ ਕੇ ਮੈਂ ਉੱਧਰੋਂ ਭੇਜਦਾ ਹੈ ਜੀ, ਕਿਉਂਕਿ ਆਪਣੇ ਕੋਲ ਟਾਈਮ ਨਹੀਂ ਹੁੰਦਾ ਉਡਾਉਣ ਵਾਸਤੇ। ਅੱਛਾ, ਤੁਸੀਂ ਇਕੱਠੇ ਉਡਾਉਂਦੇ? ਇਕੱਠੇ ਉਡਾਉਂਦੇ ਜੀ। ਕਿੰਨਾ ਚਿਰ ਹੋ ਗਿਆ ਇਕੱਠੇ ਉਡਾਉਂਦਿਆਂ ਨੂੰ ਕਬੂਤਰ? ਹੋ ਗਏ 15-16 ਸਾਲ। 15-16 ਸਾਲ ਹੋ ਗਏ ਇਕੱਠੇ? ਬਹੁਤ ਖੁਸ਼ੀ ਦੀ ਗੱਲ ਹੈ ਜੀ, 15-16 ਸਾਲਾਂ ਦਾ ਜਿਹੜਾ ਸਮਾਂ ਬਹੁਤ ਲੰਬਾ ਹੁੰਦਾ, ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ, ਨਹੀਂ ਤਾਂ ਦੋਸਤ ਨਹੀਂ ਰਹਿੰਦੇ। ਹਾਂ ਸ਼ਾਇਦ ਸੁੱਖਾ ਵੀਰ ਅਤੇ ਤੁਹਾਡੀ ਜਿਹੜੀ ਜੋੜੀ ਹੈ ਪਰਮਾਤਮਾ ਇਵੇਂ ਬਣਾਈ ਰੱਖੇ, ਅਤੇ ਬਹੁਤ ਖੁਸ਼ੀ ਹੋਈ ਜੀ ਮਿਲ ਕੇ। ਅਤੇ ਹਾਂਜੀ ਵੀਰ, ਜਿਹੜੇ ਜਾਲ 'ਚ ਕਬੂਤਰ ਪਾਏ ਹੋਏ ਆ, ਇਹ ਕੀ ਆਪਾਂ ਬਾਜੀਆਂ ਇਹਨਾਂ ਨੂੰ ਛੱਡਣ ਵਾਸਤੇ ਹੁਣ ਧੁੱਪ ਲਵਾ ਰਹੇ ਹਾਂ? ਹਾਂਜੀ ਇਹ ਬੱਚੇ ਗਜਾਣੇ ਆ ਜੀ, ਇਹ ਉਹ ਬੱਚੇ ਆ ਜਿਹਨਾਂ ਨੇ ਮੇਰਾ ਨਾਮ ਰੋਸ਼ਨ ਕਰਿਆ ਜੀ, ਜੂਨ ਛੜੀ ਜਿੱਤੇ ਜੀ, ਜੀ ਮਿੰਦਰਵਾਈ ਦੇ ਪਿੰਡ ਅਤੇ ਜਿੱਤੇ ਜੀ, ਜੀ ਇਹ ਬੱਚੇ ਕੰਮ ਵਧੀਆ ਬੱਚੇ ਜੀ, ਪਹਿਲੀ ਬਾਜੀ ਕਿੱਥੇ ਛੱਡ ਰਹੇ ਹੋ? ਪੱਦੀ ਪਿੰਡ ਆਪਣੇ ਕਲੱਬ ਦੀ ਬਾਜੀ। ਪੱਦੀ ਕਲੱਬ ਦੀ ਬਾਜੀ ਕਦੋਂ ਦੀ ਉਹ ਬਾਜੀ? 15 ਅਪ੍ਰੈਲ 15 ਅਪ੍ਰੈਲ ਇੱਕ ਵਿਸਾਖੀ ਹੁੰਦਾ।
ਅਤੇ ਜੋ ਆਪਣੇ ਤੁਸੀਂ ਜਿਹੜੇ ਗੁਰੂ ਧਾਰਿਆ, ਹਾਂਜੀ, ਕਿਹਨੂੰ ਧਾਰਿਆ ਗੁਰੂ? ਟਮਾਣਾ ਬਾਈ ਜੀ ਨੂੰ ਜੀ। ਟਮਾਣਾ ਬਾਈ ਜੀ, ਹਾਂਜੀ, ਉਹਨੂੰ ਤੁਸੀਂ ਦੱਸ ਰਹੇ ਸੀ ਕਿ ਦੁਸਰ ਦਾ ਗੁਰੂ, ਹਾਂਜੀ, ਧਾਰਿਆ, ਅਤੇ ਦੁਸਰ ਟਮਾਣੇ ਬਾਈ ਦਾ ਉੱਪਰ ਨੂੰ ਕਿਸੇ ਦੀ ਹੈ? ਦੁਸਰ ਟਮਾਣੇ ਵੀਰ ਤੋਂ ਵਾਕਈ ਕਿਸੇ ਦੀ ਹੈ ਨਹੀਂ, ਬਹੁਤ ਵੀਰ ਦਾ ਹੱਥ ਹੈ ਜਿਹੜਾ ਦੁਸਰ ਨੂੰ ਬਹੁਤ ਚੰਗਾ ਹੈ। ਅਤੇ ਫਿਰ ਕਹਿਰ ਦੀ ਜਿਹੜੀ ਬਾਜੀ ਤੁਸੀਂ ਉਹ ਕਿੱਥੋਂ ਸਿੱਖੀ? ਉਹ ਕਿਲਾ ਰਾਏਪੁਰ ਕਲੱਬ ਤੋਂ ਜੀ। ਕਿਲਾ ਰਾਏਪੁਰ ਕਲੱਬ ਤੋਂ? ਹਾਂਜੀ ਹਾਂਜੀ। ਉਹਦੇ 'ਚ ਗੁਰੂ ਕਿਸ ਨੂੰ ਮੰਨਦੇ ਹੋ ਤੁਸੀਂ? ਬਾਈ ਜੱਗਾ ਜੀ ਹੈ, ਸੋਨੀ ਬ੍ਰਹਮਪੁਰ ਹੈ ਜੀ ਵੀਰਾ, ਅਤੇ ਗੋਖੀ ਹੈ, ਬੰਟੀ ਹੈ ਜੀ, ਅਤੇ ਸੋਨੂ ਹੈ, ਰਾਮ ਫਰੀਕੇ ਆਪਣੇ ਤਾਂ ਸਾਰੇ ਗੁਰੂ ਹੈ ਜੀ। ਉਹਨਾਂ ਨਾਲ ਤੁਹਾਡਾ ਸੰਪਰਕ ਕਿਵੇਂ ਹੋਇਆ, ਕਦੋਂ ਮਿਲੇ ਤੁਸੀਂ? ਕਿਲਾ ਰਾਏਪੁਰ ਜੋ ਕਲੱਬ ਹੈ, ਵੀਰਾਂ ਨਾਲ ਕਿਵੇਂ ਦੋਸਤੀ ਪਈ ਤੁਹਾਡੀ? ਹੌਲੀ ਹੌਲੀ, ਪਹਿਲਾਂ ਤਾਂ ਗੋਖੀ ਔਰ ਬੰਟੀ ਨਾਲ ਪਈ ਦੋਸਤੀ, ਬਾਈ ਜੱਗਾ ਜੀ ਕੋਲ ਜਾਂਦੇ ਸੀ, ਅਤੇ ਸੋਨੂ ਰੰਗੀਆਂ ਮਿਲਿਆ, ਰਾਮ ਫਰੀਕੇ ਮਿਲਿਆ, ਸੋਨੀ ਵੀਰਾ ਮਿਲਿਆ, ਅਤੇ ਇਹਨਾਂ ਨਾਲ ਹੌਲੇ ਹੌਲੇ ਧੀਰੇ ਧੀਰੇ ਹੁੰਦੇ ਹੁੰਦੇ ਵੀ ਪਿਆਰ ਵੱਧ ਗਿਆ ਸਾਡਾ, ਅਤੇ ਉਹਨਾਂ ਨੇ ਮੈਨੂੰ ਕਲੱਬ ਦਾ ਮੈਂਬਰ ਬਣਾ ਲਿਆ, ਅਤੇ ਹੁਣ ਅਸੀਂ ਸੱਤ ਹਾਂ। ਸਾਡਾ ਹਰਮਨ ਪਿਆਰਾ ਸਾਡਾ ਬਾਈ ਜੀ ਨੂੰ ਅਸੀਂ ਸਾਰੀ ਪਿਆਰ ਕਰਦੇ ਹਾਂ, ਅਤੇ ਸੋਨੀ ਬ੍ਰਹਮਪੁਰ ਜੀ, ਅਤੇ ਸੋਨੂ ਰੰਗੀਆਂ ਜੀ ਆਪਣਾ ਲਾਡਲਾ ਸਾਰਿਆਂ ਦਾ ਹੀ ਸਭ ਤੋਂ ਛੋਟਾ, ਅਤੇ ਰਾਮ ਫਰੀਕੇ ਜੀ, ਅਤੇ ਗੋਖੀ ਅਤੇ ਬੰਟੀ ਜੀ, ਸਾਰੇ ਮਤਲਬ ਤੁਸੀਂ ਇਸ ਕਲੱਬ ਦੇ ਮੈਂਬਰ? ਹਾਂਜੀ। ਅਤੇ ਇਹਨਾਂ ਤੋਂ ਇਲਾਵਾ ਸਾਨੂੰ ਇਹ ਸਪੋਂਸਰ ਆਪਣੇ ਬਾਹਰ ਜੋਤੀ ਬਾਈ ਜੀ ਕੁੱਖਰੀ ਤੋਂ, ਪਰਮ ਗਰੇਵਾਲ ਹੈ ਜੀ, ਅਤੇ ਅਮਰੀਕ ਜੀ, ਰੰਧਾਵਾ ਸਾਹਿਬ ਹੈ ਅਮਰੀਕ ਆਪਣਾ, ਅਤੇ ਉਹ ਤੋਂ ਬਾਅਦ ਹੋਰ ਵੀ ਸਪੋਂਸਰ ਹੈ ਕਈ, ਜਿਨ੍ਹਾਂ ਦੇ ਨਾਂ ਵੀ ਨਹੀਂ ਪਤਾ ਮੈਨੂੰ ਜੀ। ਮਤਲਬ ਕਾਫੀ ਸਹਿਯੋਗ ਹੈ ਤੁਹਾਡੇ ਕਲੱਬ ਨੂੰ, ਜਿਹੜੇ ਬਾਹਰ ਵੀ NRI ਹੈ, ਜਿਹੜੀ ਗੇਮ ਹੈ, ਜਿਹੜੀ ਗੇਮ ਅੱਜ NRI ਵੀਰਾਂ ਨੇ ਹੀ ਇਹਨੂੰ ਇੱਕ ਜਿਉਂਦਾ ਰੱਖਿਆ, ਕਿਉਂਕਿ ਜਿਹੜਾ ਇਹ ਅਸੀਂ ਸ਼ੌਕ ਕਬੂਤਰਬਾਜ਼ੀ ਦਾ ਤੁਸੀਂ ਇੱਥੇ ਵੀ ਲਿਖਿਆ ਹੋਇਆ, ਜਿਹੜਾ ਸਾਡਾ ਇਹ ਚੈਨਲ ਅਤੇ ਪ੍ਰੋਗਰਾਮ ਦਿਖਾ ਰਿਹਾ ਉਹ ਵੀ NRI ਵੀਰ, ਸਭ ਤੋਂ ਪਹਿਲਾਂ ਸਾਡੇ ਪ੍ਰੀਤ ਸਿੱਧੂ ਕਾਕਾ ਕੈਨੇਡਾ ਜੀ ਜੁੜੇ, ਤੁਸੀਂ ਵੀ ਉਹਨੂੰ ਮਾਮਾ ਜੀ ਮੰਨਦੇ ਹੋ ਰਾਹੁਲ ਕਰਕੇ, ਅਤੇ ਉਸ ਤੋਂ ਬਾਅਦ ਕਾਫੀ ਵੇਖਣ ਨੂੰ ਮਿਲਿਆ ਕਿਉਂਕਿ ਜੁੜਦੇ ਗਏ ਨਾਲ ਸਾਡੇ ਚੈਨਲ ਦੇ ਵੀ, ਅੱਜ ਤੁਹਾਡੇ ਤੋਂ ਵੀ ਮਿਲਿਆ ਕਿ ਸਾਡੇ ਵੀ ਜਿਹੜੇ ਕਲੱਬ ਨੂੰ ਸਪੋਰਟ ਹੈ ਬਾਹਰ ਦੇ ਬੰਦਿਆਂ ਦੇ। ਸੋ NRI ਵੀਰ ਹੈ ਜਿਹੜੇ ਬੜੀ ਵਧੀਆ ਮਤਲਬ ਉਹ ਕਬੂਤਰਬਾਜ਼ੀ ਨੂੰ ਉੱਚਾ ਲਿਜਾ ਰਹੇ ਹੈ ਜੀ। ਬਹੁਤ ਬਹੁਤ ਥੈਂਕ ਯੂ ਕਰਦੇ ਹਾਂ ਜੀ ਅਸੀਂ NRI ਵੀਰਾਂ ਦਾ, ਸ਼ੁਕਰੀਆ ਕਰਦੇ ਹਾਂ ਕਿ ਉਹਨਾਂ ਨੇ ਇਸ ਗੇਮ ਨੂੰ ਉੱਪਰ ਲਿਜਾਣ ਲਈ, ਅੱਜ ਕਬੱਡੀ ਵੀ ਥੱਲੇ ਰਹਿ ਗਈ ਹੈ, ਕਬੂਤਰਬਾਜ਼ੀ ਜੋ ਆਪਣੀ ਉੱਚੀ ਜਾ ਰਹੀ ਹੈ, ਉਹਦੇ ਬਾਰੇ ਤੁਸੀਂ NRI ਵੀਰਾਂ ਨੂੰ ਕੋਈ ਮੈਸੇਜ ਜਾਂ ਉਹਨਾਂ ਨੂੰ ਥੈਂਕ ਯੂ ਕੀ ਕਹਿਣਾ ਚਾਹੋਗੇ? ਧੰਨਵਾਦ ਜੀ ਆਪਣਾ, ਜਿੱਦਾਂ ਤੁਸੀਂ ਹੁਣ ਆਪਣਾ ਕਬੂਤਰਬਾਜ਼ੀ ਨੂੰ ਅੱਗੇ ਲਿਜਾ ਰਹੇ ਹਾਂ ਜੀ ਜੀ, ਅਤੇ ਧੰਨਵਾਦ ਤੁਹਾਡਾ ਜੀ, ਕਾਕਾ ਕੈਨੇਡਾ ਚੱਖੜਾ ਗਰੁੱਪ ਭੁਪਿੰਦਰ ਬਾਈ ਜੀ, ਤੁਹਾਡਾ ਵੀ ਜੀ ਬਹੁਤ ਬਹੁਤ ਧੰਨਵਾਦ ਹੈ ਜੀ ਤਾਈ ਜੀ ਨੂੰ, ਅਤੇ ਜਿਹਨੂੰ ਇੰਨੇ ਕੁ ਮਾਣੇ ਜੀ ਨੂੰ ਜੀ ਮਾਣ ਬਖਸ਼ਿਆ ਜੀ, ਅਤੇ ਅੱਗੇ ਵੀ ਇਹ ਚੀਜ਼ ਨੂੰ ਉੱਪਰ ਜਾਣ ਵਾਸਤੇ ਬਾਹਰ ਵਾਲੇ ਬੰਦਿਆਂ ਦਾ ਸਹਿਯੋਗ ਹੋਣਾ ਚਾਹੀਦਾ ਜੀ। ਬਿਲਕੁਲ, ਕਿਉਂਕਿ ਇੰਡੀਆ 'ਚ ਰਹਿ ਕੇ ਬੰਦਾ ਉਹ ਕੰਮ ਕਈ ਬੰਦਾ ਕੰਮ ਨਹੀਂ ਕਰ ਸਕਦਾ, ਰੋਟੀ ਪਾਣੀ ਵੀ ਚਲਾਉਣਾ ਔਖਾ ਜਾਂਦਾ ਜੀ, ਖੇਡ ਤਾਂ ਮਹਿੰਗੀ ਹੋ ਗਈ ਇਹ। ਬਿਲਕੁਲ, ਅਤੇ ਜਿਵੇਂ ਬਾਹਰਲੇ ਬੰਦੇ ਸਪੋਂਸਰ ਕਰਨਗੇ ਅਤੇ ਉਹਦਾ ਫਾਇਦਾ ਇਹ ਹੈ ਵੀ ਬਾਜ਼ੀਆਂ ਵਧੀਆ ਤਰੀਕੇ ਨਾਲ ਅਤੇ ਵਧੀਆ ਰੋਟੀ ਦਾ ਪੈਸਾ ਨਹੀਂ ਕੱਟਿਆ ਜਾਊਗਾ ਜੀ। ਹਾਂ, ਸਭ ਤੋਂ ਵੱਡੀ ਗੱਲ ਹੈ ਜੀ, ਇਹ ਜ਼ਰੂਰੀ ਹੈ ਜੀ, ਅਤੇ ਬਾਹਰਲੇ ਬੰਦਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੱਧ ਤੋਂ ਵੱਧ ਇਹਨੂੰ ਗੇਮ ਨੂੰ ਕਾਬਿਲ ਵਧੀਆ ਬਣਾਓ, ਕਿਉਂਕਿ ਆਪਣੇ ਵੇਖੀਏ ਨਾ ਜਦੋਂ ਦਾ ਆਪਣੇ ਫੇਸਬੁੱਕ ਚੱਲੀ ਹੈ, ਅਸੀਂ ਯੂਟਿਊਬ ਚੈਨਲ ਆਪਦਾ ਹੇਅਰ ਰਿਕਾਰਡ ਸਟਾਰਟ ਕੀਤਾ ਹੈ, ਕਾਫੀ ਖਿਡਾਰੀ ਵੀਰਾਂ ਨੂੰ ਜਾਂ ਜਿਵੇਂ ਆਪਣੇ ਪਿੰਡਾਂ ਦੇ ਵਿੱਚ ਲੋਕ ਹੁੰਦੇ ਉਹਨਾਂ ਨੂੰ ਫਿਰ ਪਤਾ ਲੱਗਿਆ ਕਿ ਕਬੂਤਰਾਂ ਦਾ ਜਿਹੜਾ ਸ਼ੌਕ ਹੈ ਬਹੁਤ ਉੱਚਾ ਹੈ, ਬਾਹਰਲੇ ਦੇਸ਼ਾਂ 'ਚ ਵੀ ਕਬੂਤਰ ਰੱਖੇ ਹੈ। ਆਮ ਪਿੰਡਾਂ ਦੇ ਵਿੱਚ ਬਜ਼ੁਰਗ ਗੱਲ ਕਰਦੇ ਕੋਈ ਔਰ ਬਾਹਰ ਵੀ ਕਬੂਤਰ ਰੱਖੇ ਹੈ, ਗੋਰਿਆਂ ਦੇ ਰੱਖੇ ਹੈ, ਕਿਹਦੇ ਰੱਖੇ ਹੈ। ਸੋ ਸਭ ਤੋਂ ਵੱਧ ਜਿਹੜਾ ਆਪਣਾ ਪੰਜਾਬੀ ਵੀਰ ਜਿੰਨੇ ਵੀ ਚਾਹੇ ਕਿਸੇ ਕੰਟਰੀ ਦੇ ਵਿੱਚ ਹੈ, ਬਹੁਤ ਵੱਡਾ ਯੋਗਦਾਨ ਉਹਨਾਂ ਦਾ, ਅਤੇ ਬੜੀ ਖੁਸ਼ੀ ਹੁੰਦੀ ਹੈ ਜਦੋਂ ਆਪਾਂ ਮਤਲਬ ਚਾਰ ਬਜ਼ੁਰਗ ਬੈਠੇ ਹੁੰਦੇ, ਮੈਂ ਵੀ ਆਪਦੀ ਵੀਡੀਓ ਦਿਖਾਉਣਾ ਉਹਨਾਂ ਨੂੰ, ਆਹ ਦੇਖੋ ਜੀ ਬਾਹਰ ਬਾਹਰ ਕਬੂਤਰ ਰੱਖੇ ਹੋਏ, ਕਿਉਂਕਿ ਜਿਹੜਾ ਨਾਮਾਂ ਦਾ ਸਿਲਸਿਲਾ ਆਪਣੇ ਨਾਮ ਕਬੂਤਰਬਾਜ਼ੀ 'ਚ ਆਪਾਂ ਪਹਿਲਾਂ ਨਹੀਂ ਹੁੰਦਾ ਸੀ, ਅੱਜ ਫੋਰਡ ਲਾ ਲਓ, ਕਾਰ ਲਾ ਲਓ, ਸਕੂਟਰ ਦਿੰਦੇ ਹਾਂ, ਮੋਟਰਸਾਈਕਲ ਦਿੰਦੇ ਹਾਂ, ਸਾਰੇ ਨਾਮ NRI ਜੇ ਵੀਰ ਨਾ ਹੋਣ ਤਾਂ ਸ਼ਾਇਦ ਨਾਮ ਵੀ ਨਾ ਹੋਣ, ਉਹਨਾਂ ਦਾ ਬਹੁਤ ਵੱਡਾ ਹੱਥ, ਬਹੁਤ ਵੱਡਾ, ਕਿਉਂਕਿ ਉਹਨਾਂ ਨੇ ਜਿਹੜੀ ਗੇਮ ਹੈ ਸਭ ਤੋਂ ਵੱਧ ਉੱਚੀ ਚੱਕੀ ਹੈ। ਆਪਾਂ ਇੱਕ ਜ਼ਰੀਆ, ਸਾਡਾ ਚੈਨਲ ਇੱਕ ਜ਼ਰੀਆ, ਅਤੇ ਬੜੀ ਖੁਸ਼ੀ ਹੁੰਦੀ ਹੈ ਸਾਨੂੰ ਅਲੱਗ ਅਲੱਗ ਖਿਡਾਰੀ ਵੀਰਾਂ ਨਾਲ ਮਿਲ ਕੇ, ਬੜੀ ਦੂਰ ਆਏ ਹਾਂ ਅੱਜ ਅਸੀਂ। ਦੱਸ ਦਈਏ ਕਿ ਦਲਬੀਰ ਸਿੰਘ ਮੇਰੇ ਫਰੈਂਡ ਹੈ, ਦਲਬੀਰ ਸਿੰਘ ਸਿੱਧੂ USA 'ਚ ਰਹਿੰਦੇ ਆ, ਪਿੰਡ ਉਹਨਾਂ ਦਾ ਹੈਗਾ
ਦਲਬੀਰ ਸਿੰਘ ਜਲਵੇੜਾ, ਦਲਬੀਰ ਸਿੰਘ ਜਲਵੇੜਾ ਜੋ ਪਟਿਆਲੇ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਜੀ, ਬਾਈ ਜੀ ਉੱਥੋਂ ਉਹਨਾਂ ਦੀ ਮਾਸੀ ਦੇ ਬੇਟੇ ਆ ਜੀ ਇਹ, ਅਤੇ ਮੇਰੇ ਕਾਫੀ ਫਰੈਂਡ ਆ ਜੀ ਦੱਸੀਏ ਬਾਈ ਜੀ ਦਲਬੀਰ ਸਿੰਘ ਜਲਵੇੜਾ। ਅਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਬਾਈ ਜੀ ਦੇ ਕਬੂਤਰ ਰੱਖੇ ਆ, ਕਰੀਬ ਸਾਡੇ 2 ਸਾਲਾਂ ਦੀ ਦੋਸਤੀ ਤੋਂ ਉਹਨਾਂ ਨੂੰ ਪਿਛਲੇ ਮਹੀਨੇ ਹੀ ਪਤਾ ਲੱਗਿਆ ਕਿ ਮੇਰੇ ਵੀ ਕਬੂਤਰ ਰੱਖੇ ਹੋਏ ਆ। ਅਤੇ ਉਹਨਾਂ ਨੇ ਕਿਹਾ ਵੀ ਮੇਰੀ ਮਾਸੀ ਜੀ ਦੇ ਬੇਟੇ ਆ, ਸੁੱਖਾ ਚੰਡੀਗੜੀਆ ਨਾਮ, ਮੈਂ ਕਿਹਾ ਜੀ ਬਹੁਤ ਸੁਣਿਆ ਵੀਰ ਦਾ ਨਾਂ ਅਸੀਂ। ਅਤੇ ਫਿਰ ਮੈਂ ਅਚਾਨਕ ਹੀ ਅੱਜ ਇਹਨਾਂ ਨੂੰ ਬਿਨਾਂ ਦੱਸੇ ਮੈਂ ਕਿਹਾ ਸੀ ਮੈਂ ਮਿਲਣ ਆਉਣਾ ਜੀ ਚੰਡੀਗੜ੍ਹ, ਪਰ ਅੱਜ ਵੀਰ ਕੋਲ ਅਸੀਂ ਖੜ੍ਹੇ ਹਾਂ ਅਤੇ ਇੰਟਰਵਿਊ ਇਹਨਾਂ ਦੀ ਕਰ ਰਹੇ ਹਾਂ। ਇਹਨਾਂ ਦੇ ਕਬੂਤਰ ਬੜੇ ਖੂਬਸੂਰਤ ਹੈ, ਇਹਨਾਂ ਦਾ ਦਿਲ ਬਹੁਤ ਵਧੀਆ। ਅਤੇ ਬਾਕੀ ਇਹਨਾਂ ਨਾਲ ਗੱਲਬਾਤ ਹੋਰ ਵੀ ਤੁਹਾਨੂੰ ਵਿਖਾਵਾਂਗੇ। ਸੋ ਅੱਜ ਦੇ ਲਈ ਕਾਕਾ ਕਨੇਡਾ ਚੱਕੜਾ ਗਰੁੱਪ ਨੂੰ ਦਿਓ ਜੀ ਇਜਾਜ਼ਤ, ਅਗਲੀ ਵਾਰੀ ਕਿਸੇ ਹੋਰ ਖਿਡਾਰੀ ਨੂੰ ਲੈ ਕੇ ਵਧੀਆ ਖਿਡਾਰੀ ਕੋਲ ਹੋਰ ਕੋਲ ਆਪਾਂ ਜਾਵਾਂਗੇ ਜੀ, ਅਤੇ ਉਹਨਾਂ ਦੇ ਕਬੂਤਰ ਵਿਖਾਵਾਂਗੇ, ਉਹਨਾਂ ਦੇ ਹੋਮ ਤੁਹਾਨੂੰ ਲੈ ਕੇ ਚੱਲਾਂਗੇ। ਉਦੋਂ ਤੱਕ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਾਂਦੇ ਜਾਂਦੇ ਜੋ ਆਪਣਾ ਯੂਟਿਊਬ ਚੈਨਲ ਹੈ ਹੇਅਰ ਰਿਕਾਰਡਸ, ਉਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਜਿਹੜੀ ਅਗਲੇ ਕਿਸੇ ਵੀ ਖਿਡਾਰੀ ਦੀ ਆਪਾਂ ਇੰਟਰਵਿਊ ਪਾਵਾਂਗੇ ਉਹ ਤੁਹਾਨੂੰ ਮੈਸੇਜ ਲੱਗ ਸਕੇ। ਸੋ ਕਾਕਾ ਕਨੇਡਾ ਚੱਕੜਾ ਗਰੁੱਪ ਵੱਲੋਂ ਪਿਆਰ ਭਰੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਸੋ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਚੰਡੀਗੜ੍ਹ ਪਹੁੰਚੇ ਸੀਗੇ ਜੀ ਆਪਣੇ ਫਰੈਂਡ ਸਰਦਾਰ ਦਲਬੀਰ ਸਿੰਘ ਜਲਵੇੜਾ ਪਿੰਡ ਤੋਂ, ਜੋ ਇਸ ਟਾਈਮ USA ਰਹਿੰਦੇ ਆ ਜੀ, ਉਹਨਾਂ ਦੀ ਇਹ ਮਾਸੀ ਦੇ ਬੇਟੇ ਆ ਜੀ। ਸੋ ਅੱਜ ਵੀਰ ਕੋਲ ਪਹੁੰਚੇ ਸੀ, ਉਹਨਾਂ ਨੇ ਬੜਾ ਮਾਣ ਦਿੱਤਾ ਜੀ ਸਾਡੇ ਗੁਰੂਆਂ ਦੀ ਇੱਕ ਯਾਦ, ਜੋ ਤਸਵੀਰ ਦੇ ਨਾਲ ਸਾਨੂੰ ਸਰੂਪ ਹੈ ਜੋ ਸਾਡੇ ਗੁਰੂ ਸਾਹਿਬ ਦੇ, ਉਹਨਾਂ ਦੇ ਨਾਲ ਸਨਮਾਨਿਤ ਕਰ ਰਹੇ ਆ ਜੀ। ਅਤੇ ਕਾਕਾ ਕਨੇਡਾ ਚੱਕੜਾ ਗਰੁੱਪ ਦੀ ਟੀਮ ਬਾਈ ਜੀ ਦਾ ਬਹੁਤ ਬਹੁਤ ਥੈਂਕ ਯੂ ਕਰਦੀ ਹੈ ਜੀ। ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਜੀ, ਥੈਂਕ ਯੂ। ਹਾਂਜੀ